सतनाम जी जप ले वाहे गुरु जी। सतनाम सतनाम जी जप ले वाहे गुरु जी। सतनाम सतनाम जी जप ले वाहे गुरु वाहे गुरु जी। स्कूल किधर है जी? सीधा भाग जा। बहुत मेहरबानी है। कितने नवा मास्टर था नहीं लगता है। एक चिट्ठी और वध गया अपने पिंड च। देखो जी मेरे अंडर ज्वाइन करने का मतलब है नो फर्लो। मैं आप छुट्टी लेंदा नहीं ते किसी नु छुट्टी तो बिना जान नहीं देंदा। क्या बात है, वेरी गुड सर। बच्चे उठो पुत्र चलो क्लास। ठीक है सर। अपना भी मास्टर जी तुहाडे वाला हिसाब ही है। वैसे मैं तो बल्कि संडे नु भी स्कूल ले आके बहुत खुश हुंदा। मैं तो आया करूंगा संडे नु। तुसी वेखो जे सेटिंग बनदी है। ओ छड्डो तुसी इन्हां गल्लां नु। मैं तुहाडे रहण दा इंतजाम सूबेदार साहब दे घर कर दित्ता। आ बिजली पानी दे खर्चे मिला के 2500 रुपए तुहानू। इंडिया च किन्नीयां स्टेटां ने हुण? ओ कमाल करदे हो नीतू मैडम। आ गूगल आंटी तुहाडे कोल है, इहनू पुछो। मैडम 29 स्टेट्स ने ते 7 यूनियन टेरिटरीज। चलो चलो। वैसे तो आटा गूगल अंकल बनना ठीक नहीं। सर जी आज फर लो किन्ने बजे मारने है जी? तुसी मिड डे मील खा के जी जा पहले ही जी। केड़ी फर लो है? तू जा जाके अपना काम कर। मार सब्जी च करची कुर्ची। आ नवे नवे सर जी। सत श्री अकाल जी। सत श्री अकाल बहन जी। सत श्री अकाल। चलो सत श्री अकाल। अच्छा मेनू सारे दस दो मैं क्लास केड़ी लेनी है। ओ छड्डो सर, पहला दिन कादियां क्लासा? सारा साल क्लासा ही लेनी है। हुण तुसी रेस्ट करो। गेटो खब्बे पासे निकल के जिन्हों मर्जी पुछ लो सूबेदारां दा घर। पर उस तो पहले एक मिनट रुको महाराज, एक सेल्फी ता कर लिए फेसबुक ली, लिख के पावांगे के फीलिंग होरू होरू विद न्यू कलीग। आ स्माइल प्लीज। पंजाह रुपये 70 पैसे नथू भानो का, 5 रुपये चरना फुल दलवारे का, 16 रुपये करमी। हाँ जी भाई साहब की चाहिए? बस जी थोड़ी प्यारी जी समाइल ते अद्धा कमेंट चाहिए प्यारे। समाइल को कहना मैं मनाही की है ना ते गल्लां बड़ियां मिठियां करदे हो, खंड मिल जी लगे हो। बस जी उस अकाल पुरख ने जीभ ते खंड मिल ला रखी है जी। सज्जे नूं कट लो, खब्बे पासे मुड़ के दूजे ही घर उन्हां दा। ठीक है जी ठीक। पर शंभूनाथ जी, हां जी, थोनू किवें पता कि मैं मास्टर हां? महाराज जिहड़ा पहला मास्टर सी उह वी सूबेदार दे घर ही रहिंदा सी, उह वी रोंग नंबर आ गया मेरे नाल। ਜਾਂਦਾ ਜਾਂਦਾ 97 ਰੁਪਈਏ ਨੱਪ ਗਿਆ ਮੇਰੇ। ਚਲ ਰਕਮ ਤਾਂ ਕੋਈ ਵੱਡੀ ਨਹੀਂ ਸੀ, ਊ ਗੱਲ ਹੈ ਇੱਕ। ਪਹਿਲੇ ਮਾਸਟਰ ਦੇ 97 ਰੁਪਈਏ ਵੀ ਮੇਰੇ ਅਕਾਊਂਟ 'ਚ ਹੀ ਰੱਖ ਲਿਓ। ਹੈਂ ਪੁੱਤਾਂ ਬੜਾ ਦਿਲਦਾਰ ਲੱਗਦਾ ਬਈ। ਹੈਂ ਉਹ ਬਿੰਦਰ ਪੁੱਤਰ, ਮਾਸਟਰ ਜੀ ਆਏ, ਵਾਟਰ ਸਪਲਾਈ ਕਰੋ ਇਹਨਾਂ ਨੂੰ ਪਰ ਇੱਕ ਗਲਾਸ। ਮੈਂ ਵਾਟਰ ਵੇਸਟਿੰਗ ਨੂੰ ਹੇਟ ਕਰਦਾ ਜੀ। ਖੈਰ ਸਾਡਾ ਘਰ ਲੱਭਣ ਵਿੱਚ ਕੋਈ ਪਰੇਸ਼ਾਨੀ ਤਾਂ ਨਹੀਂ ਆਈ? ਨਾ ਜੀ, ਤੁਹਾਡਾ ਤਾਂ ਸਾਰਾ ਪਿੰਡ ਹੀ GPS ਹੈ ਜੀ, ਜਿਹਨੂੰ ਪੁੱਛ ਲਓ ਟਿਕਾਣੇ ਤੇ ਹੀ ਭੇਜ ਦੇਣਗੇ। ਥੈਂਕ ਯੂ ਭੈਣ ਜੀ। ਇਹ ਮੇਰੀ ਧੀ ਹੈ ਬਿੰਦਰ, ਇੱਕ ਦੋਤਾ ਹੈ ਮੇਰਾ, ਮਿੱਠੂ ਹੈ ਉਹਦਾ ਨਾਂ, ਸਾਰਾ ਦਿਨ ਜੀ ਲਾ ਰੱਖਦਾ ਹੈ, ਤੁਹਾਡੇ ਹੀ ਸਕੂਲ 'ਚ ਪੜ੍ਹਦਾ ਹੈ। ਅੱਛਾ, ਆ ਪੌੜੀਆਂ ਚੜ੍ਹ ਜਾਓ, ਇਹ ਚੁਬਾਰਾ ਤੁਹਾਡਾ ਹੀ ਹੈ ਜੀ। ਸੁਭਦਰ ਸਾਹਿਬ ਸ਼ੁਕਰੀਆ। ਬਿੰਦਰੇ ਮਾਸਟਰ ਜੀ ਵਾਸਤੇ T2 ਧਰ ਲਓ। ਲੜ ਖੁਸ਼ੀਆਂ ਦੇ ਲਾਉਂਦੀ ਹੈ ਬਾਣੀ ਸਤਿਗੁਰੂ ਨਾਨਕ ਦੀ, ਲੜ ਖੁਸ਼ੀਆਂ ਦੇ ਲਾਉਂਦੀ ਹੈ
बाणी सतगुरु नानक दी लड़ खुशियां दे लौंदी है बाणी सतगुरु नानक दी। सत श्री अकाल, गुड मॉर्निंग गुरमुख जी। सत श्री अकाल बाणी जी, गुड मॉर्निंग। आलो प्रसाद ले लो। लियाओ जी। हैं गुरमुख जी, सिर तो ढक लो। सॉरी यार बाणी, वैसे ना मैं तो ना दे गुरमुख हाँ, कहनी और करनी दी गुरमुख तो तू है भाई। ओए होए होए, इन्ना मान बख्शा नहीं माणी नू। अज तो भावे मैं रोटी ना ही खाव प्यार नाल ही रज गई। हुण तो सगों आने वाले लिए भी खाना तुसी, जे मेरे हुंदियां मां पुत की खुराक च कोई कमी आई ना फिर वेख्यो तुसी। तुसी भी मां पुत कहा, तुसी भी चाहुंदे हो कि पुत ही होवे। ओ तू कमलियां दस है, उही सुभाव की मेरे मुंह निकल गया सी। मैनू तो न्याणा चाहिए, मुंडा होवे या कुड़ी, चूचा या बलूंगड़ा नहीं होना चाहिए तेनू। मैं जाओ तुसी, डराई देता मैनू। मैनू लगे तुसी भी बीजी वांग मुंडा ही पाल दे। बीजी रोज कह दें दे मैनू पोता चाहिए पोता चाहिए। ओए ओए एवें सोचा ना कर बीबी बारे, तेनू पता है बुढ़िया की आदत। दरअसल वीर वड्डे दे भी तीन कुड़ियां ही ना, तां बीजी चाहती है भाई पोते का भी मूँह देख ले। अच्छा ते जे पोती है? पोती इज ए खूबसूरत ज्योति। जे बेबे दे घर होगी ना पोती, आपां उहदा नां ही रख देना ज्योति। वह भी तेरे वांग फिर हनेरियां नूं रोशन करिया करेगी। ना जी ना। हाँ जी हाँ। ना जी ना। मास्टर जी, की गल आख लग गई सी? ना जी, लगियां याद आ गईयां सी। थोड़ा उच्ची बोलिया करो, मैनू लो साउंड डिसिप्लिन पसंद नहीं। मैं कह रहा सी जी के वधिया कीता तुसी आ चाह लाए ना। होई तो वैसे तुहानू खेचली है। नहीं नहीं नहीं, कोई गल नहीं कोई गल नहीं। जदों तुसी बनाण लग गए असी खाली गिलास लैके रोज थोड़े दरवाजे ते खड़ जाया करना। मैं शर्म नहीं महसूस करता। बाई दी वे जात गोत की है थोड़ा? जात मेरी सिख है जी, ते गोत सिंह है। सतनाम सतनाम जी, जप ले वाहे गुरु जी। सतनाम सतनाम जी, जप ले वाहे गुरु जी। दाता सबनों ही जाने, कोई राजा कोई भिखारी। वाहे गुरु, मेरे दोष ते बुराइयां नूं अनदेखिया करना, मन नीवा ते मत उच्ची रखना, बल बख्शना कि मैं निमाणिया ते नताणिया दे नाल खड़ा हो सक। जप ले वाहे गुरु वाहे गुरु जी। सतनाम सतनाम जी, जप ले वाहे गुरु जी। पिंड च कोई बंदा नहीं दिसदा, इत्थे शाम नूं कितें कर्फ्यू तो नहीं लगता है? किधर गई सारी जनता? इत्थे देश दी इंपोर्टेंट जनता। ਆਪਣਾ ਹੈਂਗਰ ਤੂੰ ਕਿੱਧਰ ਲਟਕਦਾ ਫਿਰਦਾ ਓਏ? ਉਹ ਪਤੰਦਰੋ, ਤੁਸੀਂ ਵੀ ਘਰੋਂ ਬਾਹਰ ਦੁਖੀ ਆ ਜਿਹੜੇ ਰੋਜ਼ ਹੀ ਆ ਜਾਂਦੇ। ਬਾਗੀ ਸਕੀਮਾ ਓਏ ਹੈਂਗਰ। ਮਾਡਰੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਮੈਂ ਲਾਟਰੀ ਪਿੰਡ ਦਾ ਪਰਸਨਲ ਡਾਕੀਆ। ਅਸਲੀ ਨਾਮ ਕੀ ਹੈ? ਕੀ ਗੱਲ, ਉਹ ਡਿਊਟੀ ਲੱਗ ਗਈ ਵੀ ਤੜਕੇ ਲੈਟਰਿੰਗ ਜਾਂਦਿਆਂ ਨੂੰ ਗਿਣੋ ਤੇ ਸ਼ਾਮ ਨੂੰ ਪੈਗ ਲਾਉਂਦਿਆਂ ਨੂੰ ਮਿਲੋ। ਡਿਊਟੀ ਦਾ ਤਾਂ ਕੀ ਹੈ ਜੀ, ਡਿਊਟੀ ਦੇ ਵਿੱਚੋਂ ਹੀ ਡਿਊਟੀ ਨਿਕਲਦੀ ਹੈ ਜੀ ਹੈਂ। ਇੱਕ ਡਿਊਟੀ ਕਹਿੰਦੀ ਤੂੰ ਮੈਨੂੰ ਕਰ, ਦੂਜੀ ਕਹਿੰਦੀ ਮੈਂ ਮਰ ਜੂੰ ਤੇਰੇ ਬਿਨਾਂ, ਤੀਜੀ ਡਿਊਟੀ ਦੀ ਵੱਖਰੀ ਫਰੈਂਡ ਰਿਕੁਐਸਟ ਆ ਜਾਂਦੀ ਹੈ ਜੀ। ਹੈਂਗਰਾ, ਮੈਨੂੰ ਮਾਟਰ ਪਹਿਲਾਂ ਹੀ ਘੁੱਟ ਲਾ ਕੇ ਆਇਆ ਲੱਗਦਾ ਪਰ ਕੱਚ ਹੈ। ਕੋਈ ਗੱਲ ਨਹੀਂ ਜੀ, ਹੋਰ ਲਵਾ ਦਿੰਦੇ ਹਾਂ। ਕਿਹੜੀ ਲਿਆਵਾਂ ਜੀ? ਮਾਫ਼ ਕਰੋ ਮਿੱਤਰੋ, ਨਾ ਮੈਂ ਪੀਆਂ ਤੇ ਨਾ ਮੈਂ ਪਿਆਵਾਂ ਕਿਸੇ ਨੂੰ। ਫਿਰ ਇੱਥੇ ਕੀ ਮੋਮਬੱਤੀਆਂ ਲਾਉਣਾ ਹੈ? ਮੈਂ ਜੀ ਦਰਅਸਲ ਛੇਤੀ ਦੇ ਬਈ ਗੁਰੂ ਘਰ ਗਿਆ ਸੀ, ਉੱਥੇ ਦਿਸਿਆ ਹੀ ਕੋਈ ਨਹੀਂ। ਤੁਸੀਂ ਸੋਚਿਆ ਹੋਣਾ ਵੀ ਪਿੰਡ ਨੂੰ ਕੀ ਸੱਪ ਸੁੰਘ ਗਿਆ? ਮੈਂ ਨਹੀਂ ਕਿਸੇ ਨੂੰ ਸੁੰਘਿਆ। ਉਹ ਤੈਨੂੰ ਨਹੀਂ ਕਿਹਾ ਸੱਪ? ਦਰਅਸਲ ਜੀ ਲੋਕਾਂ ਨੂੰ ਮਿਲੇ ਬਿਨਾਂ
और ਉਹਨਾਂ ਨਾਲ ਗੱਲਾਂ ਕੀਤੇ ਬਿਨਾ ਮੇਰਾ ਤਾਂ ਟਾਈਮ ਨਹੀਂ ਲੰਘਦਾ ਜੀ। ਤੁਰੇ ਫਿਰਦੇ ਆ ਇੱਧਰ ਰੌਣਕ ਜੀ ਦੀ ਸੀ ਤੇ ਇੱਧਰ ਨੂੰ ਆ ਗਿਆ ਜੀ। ਸਾਡੇ ਪਿੰਡ ਵਾਲੇ ਤਾਂ ਗੁਰਦੁਆਰੇ ਸਾਲ ਛਮਾਹੀ ਜਾਂਦੇ ਆ ਜੀ, ਆਥਣ ਵੇਲੇ ਟੀਵੀ ਦੀ ਮਕਾਨ ਭਰਦੇ ਆ ਤੇ ਆ ਲਾਟਰੀ ਅਰਗੇ ਆ ਜਿਹੜੇ ਇਸੇ ਖਾੜਾ ਲਾਉਂਦੇ ਸ਼ਾਮ ਨੂੰ। ਐ ਕਰੋ ਫਿਰ ਮਿੱਤਰ ਪਿਆਰੇ, ਇੱਕ ਕੱਪ ਚਾਹ ਦਾ ਪਿਓ ਸਰ। ਚਾਹ ਨਾ ਪੀਏ ਤੇ ਨਾ ਪਿਆਈਏ, ਚਾਹ ਤਾਂ ਹੈ ਨਹੀਂ ਜੀ। ਉਹ ਹੈ ਜੀ, ਉਹ ਕੱਲ ਸਕੂਟਰ ਚੱਕਿਆ ਗਿਆ, ਉਹ ਦੇਖ ਲਓ ਅੱਜ ਸਾਈਕਲ ਚੱਕਿਆ ਗਿਆ, ਉਹ ਮੈਂ ਲੁੱਟਿਆ ਗਿਆ। ਉਹ ਤੂੰ ਘਰ ਨੂੰ ਜਾ ਸੱਪ, ਮੈਂ ਆਪੇ ਲੱਭ ਦੂੰ, ਪਰ ਰੁਪਈਆ 100 ਲੱਗੂ। अगले दा समान चोरी करवाता, बाद च ओही चोरी दा समान दसन दे विच मोटी फीस लाती अगले नू। नाइस, वेरी नाइस। ठीक है जी, सत श्री अकाल जी। सत श्री अकाल। लाटरी की कह गया है? मतलब कहना भी ਕਹਿੰਦਾ 100 ਰੁਪਿਆ ਫੀਸ ਘੱਟ ਹੈ, ਰੇਟ ਚੱਕ ਲੋ। ਓਕੇ ਜੀ, ਥੈਂਕ ਯੂ। ਬਸ ਨੋਟੀ ਮਾਸਟਰ ਜੀ ਕਿੱਥੇ ਆ? ਚਲੋ ਬੈਠੋ। ਇੱਥੇ ਨੇ। ਕਿੱਦਾਂ ਗੁਰਮੁਖ ਜੀ, ਅੱਜ ਭੁੰਜੇ ਹੀ ਆਸਣ ਲਾਇਆ, ਸੁੱਖ ਤਾਂ ਹੈ? ਪੁੱਲਰ ਸਾਹਿਬ, ਬਾਬਾ ਜੀ ਕਹਿ ਗਏ ਸੀ ਨਿਵੇਂ ਸੋ ਗੌੜਾ ਹੋਏ, ਸੋ ਕਦੇ ਕਦੇ ਬਾਬਾ ਜੀ ਦੀ ਮੰਨ ਲਈਦੀ ਹੈ। ਫੜ ਲਓ ਸਰ ਜੀ, ਪਾਪਾ ਚੰਡੀਗੜ੍ਹ ਤੋਂ ਸਸਤੀ ਬੋਤਲ ਲੈ ਕੇ ਆਏ ਸੀ, ਲੈ ਜਿਓ। ਚੁੱਪ ਕਰੇ, ਮੈਂ ਜ਼ਰਾ ਚੱਕੀ ਤੋਂ ਆਟਾ ਚੁੱਕ ਲਿਆ ਵਾ, ਤੁਸੀਂ 2 ਮਿੰਟ ਇਹਨਾਂ ਨਾਲ ਭੰਬਾ ਭੋ ਖੇਡੋ, ਬਸ ਮੈਂ ਕਿਹਾ ਤੇ ਆਇਆ। ਠੀਕ ਹੈ, ਠੀਕ ਧਿਆਨ ਰੱਖਿਓ। ਓਏ ਫੜ ਲਓ ਸਰ ਜੀ, ਕੀ ਹੁੰਦਾ? ਸਰ ਜੀ ਫੜ ਲਓ, ਜ਼ਿਆਦਾ ਮਾਰ ਦੇਣ ਜੀ। ਪੁੱਤ ਕਦੇ ਟੀਚਰਸ ਦੇ ਪੁੱਠੇ ਨਾਂ ਨਹੀਂ ਲਈਦੇ, ਠੀਕ ਹੈ? ਸਰ ਇਹਨਾਂ ਦੇ ਕਿਹੜੇ ਸਿੱਧੇ ਨਾਮ ਨੇ? ਆ ਪੈਟਰੋਲ ਹੈ, ਆ ਦੁੱਖ ਦੇਣਾ ਤੇ ਆ ਫਿਊਜ਼ ਹੈ। ਮੈਡਮ, ਜਿੱਥੇ ਕੋਈ ਚੀਜ਼ ਗਲਤ ਹੈ ਉਹਨੂੰ ਸਹੀ ਥਾਂ ਤੇ ਲੈ ਕੇ ਆਉਣਾ ਸਾਡਾ ਟੀਚਰਸ ਦਾ ਧਰਮ ਹੈ। ਜੇ ਇਹਨਾਂ ਬੱਚਿਆਂ ਨੂੰ ਇੱਕ ਦੂਸਰੇ ਦੇ ਨਾਂ ਹੀ ਨਹੀਂ ਪਤਾ ਹੋਣਗੇ ਤਾਂ ਫਿਰ ਇਹਨਾਂ ਨੂੰ ਭਾਈ ਜੈਤਾ ਜੀ, ਭਾਈ ਤਾਰੂ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਕਨਈਆ ਜੀ, ਬੰਦਾ ਬਹਾਦਰ, ਹਰੀ ਸਿੰਘ ਨਲੂਆ, ਮਹਾਰਾਜਾ ਰਣਜੀਤ ਸਿੰਘ, ਦੀਵਾਨ ਟੋਡਰਮਾਲ, ਪੀਰ ਬੁੱਧੂ ਸ਼ਾਹ, ਇਹਨਾਂ ਦੇ ਨਾਮ ਕੌਣ ਦੱਸੇਗਾ? ਸੋ ਮੈਮ, ਸਿਖਾਉਣ ਵਾਸਤੇ ਸਿੱਖਣਾ ਪੈਣਾ। ਵਿਦਿਆ ਵਿਚਾਰੀ ਤੱਪਾ ਰੂਪਕਾਰੀ ਹੈ ਜੀ, ਕੀ ਜੀ? ਬੱਚੇ ਹੋਏ ਬਾਬੇ ਗੁਰੂ ਨਾਨਕ ਦੀ ਬਾਣੀ ਹੈ ਤੇ ਗੁਰਬਾਣੀ ਸਾਨੂੰ ਰਸਤਾ ਦੱਸਦੀ ਹੈ ਕਿ ਕਿੱਧਰ ਜਾਣਾ ਔਰ ਕਿੱਧਰ ਨਹੀਂ ਜਾਣਾ। ਔਰ ਬਾਬੇ ਦੇ ਦਰ ਤੋਂ ਅਸੀਂ ਜੋ ਵੀ ਸੱਚੇ ਮਨੋਂ ਮੰਗਦੇ ਹਾਂ ਨਾ ਬੱਚੇ, ਉਹ ਸਾਨੂੰ ਮਿਲ ਜਾਂਦਾ। ਅੱਛਾ ਸਰ ਜੀ, ਜੋ ਮੰਗੋ ਉਹੀ ਮਿਲ ਜਾਂਦਾ? ਸੱਚੇ ਮਨੋਂ ਮੰਗਾਂਗੇ ਜ਼ਰੂਰ ਮਿਲਦਾ। ਸਰ ਜੀ, ਜੇ ਮੰਗੀ ਮੈਥ ਨਾ ਪੜਾਇਆ ਜਾਵੇ ਤਾਂ ਬਣ ਜੂ ਗੱਲ? ਆਪਾਂ ਇਹ ਕਿਉਂ ਮੰਗਣਾ ਬੱਚੇ ਕਿ ਮੈਥਸ ਨਾ ਪੜਾਇਆ ਜਾਏ ਸਾਨੂੰ? ਆਪਾਂ ਇਹ ਕਿਉਂ ਨਹੀਂ ਮੰਗਦੇ ਕਿ ਬਾਬਾ ਜੀ ਮੈਨੂੰ ਮੈਥ ਸਮਝ ਆ ਜਾਏ? ਇਸੇ ਗੱਲ ਦਾ ਇੱਥੇ ਰੌਲਾ ਬੱਚੇ ਕਿ ਸਾਨੂੰ ਮੰਗਣਾ ਹੀ ਨਹੀਂ ਆਉਂਦਾ। ਗੁੱਡੀ, ਤੂੰ ਬਹੁਤ ਚੁੱਪ ਕਰਕੇ ਬੈਠੀ ਹੈ ਪੁੱਤ, ਨਾ ਤੂੰ ਮਨ ਨਾਲ ਖੇਡੀ ਹੈ, ਕਿਸੇ ਨਾਲ ਗੱਲ ਵੀ ਨਹੀਂ ਕਰਦੀ। ਹੈਂ, ਕੀ ਨਾਂ ਹੈ ਤੇਰਾ? ਸਰ ਜੀ, ਇਹ ਤਾਂ ਨਾ ਹੀ ਫਿਊਜ਼ ਹੈ, ਇਹਨੇ ਕੀ ਬੋਲਣਾ? ਤੇਰੇ 'ਚ ਜ਼ਿਆਦਾ ਕਰੰਟ ਲੱਗਦਾ ਪੁੱਤ ਮੈਨੂੰ। ਹੈਂ, ਤੂੰ ਚੁੱਪ ਕਰਕੇ ਨਹੀਂ ਬਹਿੰਦਾ? ਸਰ ਜੀ, ਤਾਂ ਹੀ ਤਾਂ ਇਹਨੂੰ ਪੈਟਰੋਲ ਕਹਿੰਦੇ ਆ। ਕੀ ਨਾਂ ਹੈ ਮੇਰੇ ਪੁੱਤ ਦਾ? ਜੀ ਜੋਤੀ। ਪੋਤੀ ਇਜ਼ ਅ ਖੂਬਸੂਰਤ ਜੋਤੀ। ਜੇ ਬੇਬੇ ਦੇ ਘਰ ਹੋ ਗਈ ਨਾ ਪੋਤੀ, ਆਪਾਂ ਉਹਦਾ ਨਾਂ ਹੀ ਰੱਖ ਦੇਣਾ ਜੋਤੀ। ਬਹੁਤ ਸੋਹਣਾ ਨਾਂ ਹੈ ਪੁੱਤ। ਜੋਤੀ ਮਤਲਬ ਰੋਸ਼ਨੀ, ਚਾਨਣ। ਤੂੰ ਹਨੇਰਿਆਂ ਨੂੰ ਦੂਰ ਕਰੇਂਗੀ ਪੁੱਤ। ਸਰ, ਮੈਂ ਕਿਸ ਦਿਨ ਤੋਂ ਅਰਦਾਸ ਸ਼ੁਰੂ ਕਰ ਸਕਦਾ ਜੀ? ਤੂੰ ਕਾਹਦੀ ਅਰਦਾਸ ਸ਼ੁਰੂ ਕਰਨੀ ਹੈ ਬਈ? ਸੀਕ੍ਰੇਟ ਆ ਜੀ। ਜੇ ਵੇਲਾ ਵਕਤ ਵਿਚਾਰੀਏ ਤਾਂ ਕਿਤ ਵੇਲਾ ਭਗਤ ਹੋਏ। ਸੋ ਪੁੱਤ, ਅਗਰ ਅਸੀਂ ਅਰਦਾਸ ਲਈ, ਪੜ੍ਹਾਈ ਲਈ ਕਿਸੇ ਖਾਸ ਸਮੇਂ ਦਾ ਇੰਤਜ਼ਾਰ ਕਰੀ ਜਾਵਾਂਗੇ ਨਾ, ਉਹ ਫਿਰ ਕਦੇ ਹੋ ਹੀ ਨਹੀਂ ਸਕਦਾ। ਕਹਿੰਦੇ ਆ ਨਾ, ਕੱਲ੍ਹ ਕਰੇ ਸੋ ਆਜ ਕਰ, ਆਜ ਕਰੇ ਸੋ ਅਬ, ਪਲ ਮੈਂ ਪਰਲੈ ਹੋਏਗੀ
फिर करोगे कब? ਲੋਕ ਤੋਂ ਬਾਸਮਤੀ ਪਈਆ ਕਾਲੀਆਂ ਮਿਰਚਾਂ ਉਹ ਪਿਰਸੀ ਹਾਂਜੀ ਆ ਸੌਦਾ ਪੱਤਾ ਤੋੜ ਕੇ ਦਾ ਠੀਕ ਹੈ ਬਈ ਕਮਾਲ ਆ ਮਾਸਟਰ ਜੀ ਪਹਿਲੀ ਵਾਰ ਕਿਸੇ ਨੂੰ ਗੁਰਮੁਖੀ ਦੀ ਪਰਚੀ ਲਿਖ ਕੇ ਦਿੱਤੀ ਹੈ ਮਹੀਂ ਦਾ ਤਾਂ ਪੰਜਵੀਂ ਫੇਰ ਵੀ ਅੰਗਰੇਜ਼ੀ ਦੀ ਘੋਲਕੰਦੇ ਮਾਲ ਕੇ ਲਿਆਉਂਦੇ ਆ ਓ ਬੋਦੀ ਭੌਂਕਣਾ ਤੂੰ ਫੀਸਾਂ ਭਰਦਾ ਨਹੀਂ ਮੇਰੀਆਂ ਪੰਜਵੀਂ ਫੇਲ ਨਾਲੇ ਪਾਸ ਉਹ ਤਾਂ ਜੱਟਾਂ ਦੀਆਂ ਜੜਾਂ 'ਚ ਸਰਕਾਰ ਬਹਿ ਗਈ ਜਿਹੜੀਆਂ ਤੇਰੇ ਵਰਗੀਆਂ ਲੰਡੀਆਂ ਬੁੱਚੀਆਂ ਸਾਨੂੰ ਛੇਡਾਂ ਕਰਨ ਲੱਗ ਗਈਆਂ ਲੈ ਲੱਗਿਆ ਭੌਂਕਦਾ ਪਤਾ ਉਹ ਤੁਹਾਨੂੰ ਥੋੜੀ ਕਿਹਾ ਸੋਹੀ ਸਾਹਿਬ ਗੁੱਸਾ ਕਰਦੀ ਹੂੰ ਕੰਧਾ ਇੱਕ ਉਹ ਸਾਹਿਬ ਨੂੰ ਮੈਂ ਪੌਂਡ ਮੰਗਲੇ ਤੇ ਤੁਰਿਸ਼ ਬੱਚਾ ਸਾਹਿਬ ਪਤਾ ਕੌਣ ਹੁੰਦਾ ਸਾਹਿਬ ਜਿਹੜੇ ਰੱਬ ਨੇ ਸਪੈਸ਼ਲ ਕੋਟੇ 'ਚ ਬਣਾਏ ਹੁੰਦੇ ਆ ਉਹ ਹੁੰਦੇ ਆ ਸ਼ੰਭੂ ਜੀ ਮੈਂ ਗੱਲ ਬਿਲਕੁਲ ਸਹੀ ਕਿਹਾ ਸਰਦਾਰ ਜੀ ਤੁਸੀਂ ਸਹੀ ਟੱਟੂ ਕਿਹਾ ਨਾਲੇ ਸਰਦਾਰੀਆਂ ਕਾਹਦੀਆਂ ਬੈਂਕ ਵਾਲੇ ਰੋਜ਼ ਸਾਡੇ ਘਰੇ ਆ ਕੇ ਸਾਡੀਆਂ ਸਰਦਾਰੀਆਂ ਲੀਰੋ ਲੀਰ ਕਰਦੇ ਆ ਦਾਦਾ ਸਦੇ ਦੇ ਕੁੜੀ ਦੇ ਵਿਆਹ ਤੇ ਕਰਜ਼ਾ ਚੁੱਕਿਆ ਸੀ ਕਹਿੰਦਾ ਕਿ ਗਵਾਂਢੀਆਂ ਨੇ ਬੰਬੂ ਕਰ ਦਿੱਤਾ ਮੈਂ ਕਾਰ ਦਿਉਂ ਹੁਣ ਗਵਾਂਢੀ ਤਾਂ ਹੈਲੀਕਾਪਟਰ ਦੇਣਗੇ ਬਈ ਤੂੰ ਆਪਣੀ ਕੁੜੀ ਨੂੰ ਹਵਾਈ ਜਹਾਜ਼ ਦੇਗਾ ਲੁਫਤਾਂਸਾ ਵਾਲਾ ਗੁੱਸਾ ਨਾ ਕਰੀਂ ਗੱਲ ਇੱਕ ਤੂੰ ਐ ਕਰ ਇਹਨੂੰ ਇਹ ਵੀ ਦੱਸ ਦੇ ਬਈ ਮੇਰੇ ਮੁੰਡੇ ਦਾ ਰਿਸ਼ਤਾ ਟੁੱਟ ਗਿਆ ਜੇ ਤੇਰਾ ਫਿਰ ਵੀ ਨਹੀਂ ਸਰਦਾ ਫਿਰ ਗਲ 'ਚ ਢੋਲ ਪਾ ਲੈ ਐ ਕਰ ਗੁਰਦੁਆਰੇ ਜਾ ਕੇ ਨਾ ਅਨਾਊਂਸਮੈਂਟ ਕਰਾ ਦੇ ਠੀਕ ਹੈ ਹਾਂ ਹੈਲੋ ਭੌਂਕ ਮੈਂ ਬੋਦੀ ਰਾਮ ਦੀ ਬੋਦੀ ਪੱਟ ਰਿਹਾ ਘਰੇ ਆ ਕੇ ਤੇਰੇ ਗੁੱਤ ਪੱਟੂਗਾ ਹੁਣ ਤੂੰ ਮੇਰੀ ਸ਼ਕਲ ਦੇਖ ਕੇ ਵਰਤ ਤੋੜਨੇ ਨਾ ਕਰੋ ਨਹੀਂ ਨਿਕਲ ਮਲਵਾਦਾ ਦੀ ਪਹਾੜਾਂ ਲਈਏ ਐਡਾ ਵੱਡਾ ਰੌਂਗ ਨੰਬਰ ਦਾਦਾ ਦੀ ਗੁੱਸਾ ਨਾ ਕਰੀ ਗੱਲ ਦਾ ਇੱਕ ਇਹ ਕੀ ਕੇਸ ਹੈ ਜੀ ਬਸ ਜੀ ਕੇਸ ਵਿਗੜੇ ਹੀ ਸਮਝੋ ਕਰਜ਼ੇ ਕੁਰਜ਼ਿਆਂ ਦੀ ਗੱਲ ਤਾਂ ਮੈਂ ਤੁਹਾਨੂੰ ਸਮਝਾਈ ਦਿੱਤੀ ਸੀ ਇਹਦੇ ਮੁੰਡੇ ਦਾ ਰਿਸ਼ਤਾ ਹੋਇਆ ਸੀ ਨਾਲ ਦੇ ਪਿੰਡ ਦੇ ਸ਼ਮਸ਼ੇਰ ਬੈਕੀ ਦੀ ਕੁੜੀ ਦੇ ਨਾਲ ਪਹਿਲਾਂ ਤਾਂ ਉਹਦੇ ਕੋਲ ਵੀ ਇਹਦੇ ਜਿੰਨੀ ਜ਼ਮੀਨ ਸੀ ਬਾਅਦ 'ਚ ਉਹਦਾ ਲੱਗਿਆ ਸਹੀ ਨੰਬਰ ਚਿੱਟਾ ਵੇਚ ਵੇਚ ਕੇ ਕਾਲਾ ਧਨ ਕਮਾ ਲਿਆ ਉਹਨੇ ਫਿਰ ਰਿਸ਼ਤਾ ਤੋੜਤਾ ਬਸ ਤੁਸੀਂ ਇਹ ਸਮਝੋ ਵੀ ਸੋਹੀ ਸਾਹਮਣੇ ਜਿੰਨੇ ਨੰਬਰ ਵੀ ਲਾਏ ਨੇ ਬਸ ਰੌਂਗ ਨੰਬਰ ਹੀ ਲਾਏ ਆਹ ਫਾਇਓ ਜੀ ਨਾਨਕ ਦੁਖੀਆ ਸਭ ਸੰਸਾਰ ਕਿੰਨੇ ਹੋਏ ਲਾਲਾ ਜੀ 235 ਹੋ ਗਏ ਜੀ ਕੋਈ ਦੀ ਬਾਅਦ 'ਚ ਆ ਜਾਣਗੇ ਲਿਖ ਲਾਂਗੇ ਨਹੀਂ ਨਹੀਂ ਤੁਸੀਂ ਉਹ ਲਿਖ ਕੇ ਲਾਇਆ ਹੋਇਆ ਨਾ ਅੱਜ ਨਗਦ ਕੱਲ ਉਧਾਰ ਉਹ ਲਿਖੇ ਤੇ ਅੱਜ ਕੱਲ ਕੌਣ ਅਮਲ ਕਰਦਾ ਜੀ ਭਲਾ ਵੈਸੇ ਕਰਨਾ ਚਾਹੀਦਾ ਅਮਲ ਲਿਖੇ ਹੋਏ ਤੇ ਚਾਹੇ ਉਹ ਗੀਤਾ 'ਚ ਲਿਖਿਆ ਹੋਵੇ ਚਾਹੇ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੋਵੇ ਅਮਲ ਤਾਂ ਕਰਨਾ ਚਾਹੀਦਾ ਵੈਸੇ ਹੁਣ ਮੇਰੇ 15 ਰੁਪਏ ਨਿਕਲਦੇ ਜੀ ਤੁਹਾਡੇ ਵੱਲ ਕੋਈ ਨਹੀਂ ਉਹ ਫਿਰ ਸਾਦੇ ਵੱਲ ਲਿਖ ਦਿਓ ਲਓ ਫਿਰ ਖੁਸ਼ੀ ਜੀ ਇੱਕ ਸੈਲਫੀ ਕਰੀਏ ਆਪਾਂ ਫੇਸਬੁੱਕ ਤੇ ਡਾਊਨਲੋਡ ਕਰਾਂਗੇ ਸੱਪ ਦਾ ਸਾਈਕਲ ਮਿਲਣ ਤੋਂ ਬਾਅਦ ਵਿਦ ਹੈਂਗਰ ਐਕਸਾਈਟਡ ਫੀਲਿੰਗ ਲਪਾਤਾ ਫੇਸਬੁੱਕ ਮੇਰੇ ਸਕੇ ਯਾਰ ਹੈਂਗਰ ਲਾਟਰੀ ਜਿੰਦਾਬਾਦ ਜਿੰਦਾਬਾਦ ਲਫਾਫੇ ਜੀ ਕੀ ਆ ਓਏ ਓਏ ਤਾਂ ਫਿਸ਼ ਫਾਰ ਵਾਈਫ ਆ ਭਾਬੀ ਲਈ ਜੱਟ ਮੰਗਦਾ ਫਾ ਜੱਟ ਮੰਗਦਾ ਸਲਫਾਸ ਜੱਟ ਮੰਗਦਾ ਦਿਸ ਐਂਡ ਦੈਟ ਹੁਣ ਹੁਣ ਜਾਂ ਬੈਂਕ ਵਾਲੇ ਨੀ ਜਾਂ ਫਿਰ ਮੈਂ ਨੀ ਟਰੈਕਟਰ ਚੱਕਣੂ ਫਿਰਦਿਆ ਯਾਰ ਜੱਟ ਦਾ ਹੱਥ ਲਾ ਕੇ ਦਿਖਾਉਣ ਜੇ ਦਿੱਲੀ ਦੀਆਂ ਕੁਰਸੀਆਂ ਨਾ ਪਲਟਾ ਕੇ ਰੱਖਦਿਆ ਹੈਂਗਰ ਲਿਆ ਵੀ ਮਿੱਤਰ ਪਿਆਰਿਆ ਚਾਹ ਦਾ ਕੱਪ ਆ ਇੱਕ ਚਾਹ ਕਿੱਥੇ ਇੱਥੇ ਸੋਹੀ ਸਾਹਿਬ ਮੈਂ ਸਵੇਰੇ ਚਾਹ ਦਾ ਸਮਾਨ ਦੇ ਗਿਆ ਸੀ ਸੋਹੀ ਸਾਹਿਬ ਭੁੱਖੋ ਸੋਹੀ ਦੇ ਜ਼ਖਮਾਂ ਦੇ ਨੂਣ ਉਹ ਕਿਸਮਤ ਦੀ ਮਾੜੀ ਲਿਖਦੀ ਪੈਰੀ ਰੱਬ ਨੇ ਲਓ ਦੱਸੋ ਜੀ ਰੱਬ ਹੁਣ ਇੰਨਾ ਵਿਹਲਾ ਵੀ ਬਹਿ ਕੇ ਕਿਸਮਤਾਂ ਲਿਖਦਾ ਫਿਰ ਇਹ ਤਾਂ ਬੰਦੇ ਦੇ ਆਪਣੇ ਕੰਮ ਤੇ ਬੰਦੇ ਦੇ ਫੈਸਲੇ ਉਹੀ ਲਾਈਫ ਦੇ ਵਿੱਚ ਟ੍ਰੈਜਡੀ ਤੇ ਲਾਫਟਰ ਲਿਖਦੇ ਨੇ ਜਾ ਲਓ ਜੀ ਸ਼ੁਕਰੀਆ ਜੀ ਸ਼ੁਕਰੀਆ ਬਸ ਠੀਕ ਹੈ ਠੀਕ ਹੈ ਵੈਸੇ ਲਾਟਰੀ ਤੂੰ ਵੀ ਨਾ ਸਰਕਾਰ ਦੀ ਤਨਖਾਹ ਐਵੇਂ ਹੀ ਕੁੱਟੀ ਜਾਂਦਾ ਤੈਨੂੰ ਮੈਂ ਦੱਸਾਂ ਚਿੱਠੀਆਂ ਚੁੱਠੀਆਂ ਤੇ ਅੱਜ ਕੱਲ੍ਹ ਲਿਖਦਾ ਕੋਈ ਨੀ ਸਾਮਕਾ ਹੁਣ ਤਾਂ ਚਿੱਠੀਆਂ ਵੱਧ ਆਉਂਦੀਆਂ ਬਿਜਲੀ ਪਾਣੀ ਫੋਨਾਂ ਦੇ ਬਿੱਲ ਡਾਕ ਰਾਹੀਂ ਬੀਮੇ ਦੀਆਂ ਚਿੱਠੀਆਂ ਬੈਂਕਾਂ ਬੂੰਕਾਂ ਦੀਆਂ ਓ ਬੈਂਕਾਂ ਬੂੰਕਾਂ ਮੁਰਦਾਬਾਦ ਬੈਂਕ ਦੀ ਚਿੱਠੀ ਹਾਏ ਹਾਏ ਚਾਚਾ ਟਗਿਆ ਰਹਿ ਯਾਰ ਇੱਥੇ ਸਾਡੀ ਪਰਸਨਲ ਗੱਲ ਚੱਲ ਰਹੀ ਹੈ ਮਾਟੀ ਮੁਰਿਆ ਇੱਕ ਹੋਰ ਚਿੱਠੀ ਆਉਂਦੀ ਹੈ ਉਹਦੇ ਲਿਖਿਆ ਹੁੰਦਾ ਟੂ ਸਤਨਾਮ ਵਾਹਿਗੁਰੂ ਫਰੋਮ ਵਾਲੇ ਦਾ ਨਾਂ ਪਤਾ ਹੀ ਨਹੀਂ ਹੁੰਦਾ ਉੱਥੇ ਯਾਰ ਫਰੋਮ ਸਤਨਾਮ ਵਾਹਿਗੁਰੂ ਅੱਛਾ ਕੀ ਕਰਦਾ ਉਸ ਚਿੱਠੀ ਦਾ ਲਾਟਰੀ ਕਰਨਾ ਕੀ ਹੈ ਪੀਪਾ ਜਿਹਾ ਲਾਇਆ ਹੋਇਆ ਕੋਲੇ ਚ ਪਾ ਕੇ ਰੱਖ ਦੇਈਏ ਬਸ ਕਦੇ ਉਹ ਚਿੱਠੀ ਪੜ੍ਹ ਕੇ ਨਹੀਂ ਦੇਖੀ ਕੀ ਲਿਖਿਆ ਹੁੰਦਾ ਉਹਦੇ ਚ ਇਮਾਨਦਾਰ ਹੈ ਲਾਟਰੀ ਭਾਈ ਸਾਹਿਬ ਗਲਤ ਕੰਮ ਨਹੀਂ ਕਰਦਾ ਉਹ ਬੇੜਾ ਬਹਿ ਗਿਆ ਉਹ ਕਿਸੇ ਦਾ
आज मेरी मछली लगा कोई चक्कर देख लो सोनू अपने जीजे ने रोड को सामान चक्कर लगा लाटरी देख लो सोनू मैं ईमानदारी वाले नारे तो बहुत देर दे सुनदा मैं हुण तू ते हैंगर सप्प नू डसना बंद कर दे चंगा जी चंगा है आओ मतलब पैदा मतलब भी मैं मास्टर की क्या कह जाता जाता दस दस है ना वही किंदा रेड चक दे उस आप दस माल लबन दा ऐनी सुधरना सापने अच्छा मैंने लग जाए मास्टर दे कारा की था यस यस ठीक है अम्म मास्टर और तू मेरी कराड़ी मच्छी खा गया डीसी लगना काम कार ना करी सड़िया दे हड हरामी होए ने पुत मैं तेन सारी रात डीकदा रहा तू किथे सी सेरिया शमशेर ब्राड आ मैं दुध चुंगदा जवाक नहीं नाले जरूरी नहीं मेरी हर गल का तुहानू पता होवे पिंकी ए डैड पिंकू नाया मेरा बाप आ तेरा कुछ भी कह सकदा ओ तू कॉलेज नहीं गया अज डैड पार्टी सी राती मेरे फ्रेंड दी उत्थे गया सीगा ते घर आउंदे दादा जी ने किथे गया सीगा किन्नू मिल के आया कदों आया है डैड किथे तेरा ओ बुढ़िया दे सुभा ही इहो जे हुंदे ने हुण की प्रोग्राम है तेरा कॉलेज जाना डैड ओए कॉलेज ने केड़े नोट दे देने ने तू तैयार हो अज डिलीवरी देनी एक ओके ओ मन्नत किथे कॉलेज गई डैड हां मंते ओ जागदी के सौंगी हैं तेरे चक्करां च ते मैं सौण वेले भी नहीं सौंदी ओए होए होए सिरा डलक मारे भाई की आसी तू तो हर दूजे दिन इत्थे लेके आ जाना ओ कमलिए शदैणे इश्क दी फिल्म च ना कुछ कलकेशन ना बार बार रिपीट हुंदे ने तैनू ओ नहीं पता बहुता हीरो ना बन जिस दिन डैडी आ पिंकू नू पता लग गया ना कि मैं कॉलेज बंक करके इत्थे तैनू मिलदी आ इत्थे ही दी एंड कर देना दोहां दी फिल्म दा ओ यार तू हार्ट बाय हार्ट गल्लां करना आईयां का हार्ट अटैक देना आईयां नाले मैं तेरे बापू दा पर्सनल जवाईया ओके है नहीं सी अपनी मंगनी टूट चुकी है जे बहुते चाह ना व्याह कराण दा ता कुछ बन के वखा यार हुण मैं जहाज बन जा गल चलता रही है मेरी दो तीन कंपनियां नाल आजूगी मेरी सीडी फिर देखी आसी सोही हुंदी प्रोग्राम ही प्रोग्राम होने फिर देखी जाई तू करा फिर ता तेरे कोल किन्ने सारे पैसे आ जाणगे ना होर फिर ता आपा बापू दा सारा कर्जा ला देना यार फिर ता तू मेरे डैडी नू भी रिश्ते लई मना लेगा आहो अपने बच्चे कसौली पढ़न पावांगे हाँ, पक्की गल है अच्छा जी यट दिया रिसा फशकरियां कर दिया ओए ऐ नहीं होनी बग्गी ए कॉपी करना जट्टी नू भी सिखाला नहीं ओ मेरी मन ते बस कर यार हमें फ्रोंटी होई मरिया नहीं है जद तेरे पिंड गेड़ी लाउण आईदा है जद ता तू घरों बाहर नहीं निकलदी तू कर दे कि गेड़ी मारे ना आया कर इत्थे तक ला ला ते फिर ऐ करे हुण करा अखा का शटर ना खल्ले ही रखी लाऊंगा दो घंटे तो शौक शुरू तो ही मित्रा दे शाही ने लावा चिण चिण पेच पग दे शौक शुरू तो ही मित्रा दे शाही ने हो लावा चिण चिण पेच पग दे तू भी सोहनी है यारा ते किन्ना मर्दी तू नी तेरे नैन दस दे तू भी सोहनी है यारा ते किन्ना मर्दी तुरे फिर दे यो किन्ने हुसना दे ठगने ठगने ओ मेरी जट्टा जिंद काट ली वे तेरी पगने मेरी जट्टा जिंद काट ली वे तेरी पगने मेरी जट्टा जिंद काट ली वे तेरी पगने एक वत मन्ना जट दी आया सुपना बरांडे विच बैठी
ਫੁੱਲਕਾਰੀ ਕੱਢਦੀ ਸਿਰੇ ਬੰਨਣੇ ਆਇਆ ਤਕੀ ਸਿਆਲ ਚ ਨੀ ਤੂੰ ਡੋਲੀ ਵਿੱਚ ਆ ਜੀ ਚੜ ਕੇ ਤੂੰ ਵੀ ਸੋਹਣੀ ਐ ਯਾਰਾਂ ਤੇ ਕੰਨਾ ਮਾਫੀ ਇਹ ਤੂੰ ਨੀ ਤੇਰੇ ਨੈਣ ਦੱਸਦੇ ਤੂੰ ਵੀ ਸੋਹਣੀ ਐ ਯਾਰਾਂ ਤੇ ਕੰਨਾ ਮਰਦੀ ਸੋਹੀ ਸਾਹਿਬ ਸਰਕਾਰੀ ਮੁਲਾਜ਼ਮਾਂ ਦੇ ਨਾਲ ਦੌਂਗ ਦੰਬਲ ਨਹੀਂ ਲਾਈਦਾ ਇਹਨਾਂ ਨੇ ਕਿਹੜਾ ਕੱਦੂ ਕਰਨ ਨਾਲ ਜਾ ਕੇ ਇਹਦੇ ਨਾਲ ਬੈਂਕ ਜੀ ਖੜਾਉਣਾ ਗੁੱਸਾ ਨਾ ਕਰੀ ਗੱਲ ਇੱਕ ਓਏ ਐਂ ਕਿਵੇਂ ਲੈ ਜਾਣਗੇ ਮੇਰਾ ਡਾਇਰੈਕਟਰ ਇਹਨਾਂ ਦੀ ਬੈਂਕ ਵਾਲਿਆਂ ਦੀ ਚੁੱਪ ਕਰ ਜਾ ਉਹੀ ਬੋਲੀ ਜਾਣਾ ਆ ਸੋਹੀ ਦਾ ਮੁੰਡਾ ਹੈ ਆਸੀ ਚਲੋ ਮੁੰਡਾ ਆ ਗਿਆ ਹੁਣ ਕੋਈ ਢੰਗ ਦੀ ਗੱਲ ਤਾਂ ਕਰੂ ਕੀ ਗੱਲ ਪਾਓ ਗੁਪਤਿਆ ਤੀਰੇ ਕਿਤੇ ਚੱਕ ਕੇ ਮੂੰਹ ਆ ਜਾਂਦੇ ਹੋ ਸਾਰੇ ਕਰਜ਼ੇ ਲਿਆ ਬੈਂਕ ਤੋਂ ਕੋਈ ਮੁੱਲਦਾ ਹੀ ਲੈਣਾ ਸਾਨੂੰ ਬੈਂਕਣਾ ਹੈ ਉਹ ਗੱਲ ਸੁਣ ਸੰਧੂਆ ਜੇ ਟਰੈਕਟਰ ਕਨੀ ਚੱਕ ਮੈਂ ਗੱਟੇ ਵੜ ਦੂੰ ਥਾਲੇ ਦੇ ਤਮੀਜ਼ ਨਾਲ ਗੱਲ ਕਰ ਕਾਕਾ ਨਾਮ ਆ ਗਿਆ ਪਾਲ ਤੇ ਗੱਲਾਂ ਹੁਕਮ ਠੋਕ ਸਿੰਘ ਵਾਲੀਆਂ ਚਲੋ ਗੁਪਤਾ ਸਾਹਿਬ ਮਾਰੋ ਸੈਲਫ ਟਰੈਕਟਰ ਨੂੰ ਸੂਬੇਦਾਰ ਸਾਹਿਬ ਗੱਲ ਕਰੋ ਨਾ ਬੈਂਕ ਵਾਲਿਆਂ ਭਾਈ ਸਾਹਿਬ ਮੋਤਬਰ ਬੰਦਿਆਂ ਦੀ ਵੀ ਗੱਲ ਸੁਣ ਲਓ ਇਹਨਾਂ ਨੂੰ ਹਫ਼ਤੇ ਦੀ ਮੌਲਤ ਹੋਰ ਦੇ ਦਿਓ ਲੜਕਾ ਤਾਂ ਹਲੇ ਨਿਆਣਾ ਹੈ ਲਾ ਮੈਂ ਤਾਂ ਲਵਾ ਵੀ ਝੋਟੀ ਦੀਆਂ ਗੋਟ ਨਹੀਂ ਆ ਮੈਂ ਕਿਹੜੇ ਪਾਸੇ ਨਿਆਣਾ ਓਏ ਓਏ ਸੂਬੇਦਾਰਾ ਮੇਰਾ ਪੁੱਤ ਗੱਭਰੂ ਆਇਆ ਨਿਆਣਿਆਂ ਨੂੰ ਕਿਤੇ ਗਾ ਭੀਮ ਨੂੰ ਕੀ ਜੋਗੇ ਦਾ ਦੇਖੋ ਜੀ ਅਸੀਂ ਹੈਗੇ ਸਰਕਾਰੀ ਨੌਕਰ ਸਾਨੂੰ ਤਾਂ ਜਿਵੇਂ ਆਰਡਰ ਹੋਇਆ ਉਵੇਂ ਕਰਨਾ ਨਾਲੇ ਸਾਡਾ ਕਿਹੜਾ ਦਿਲ ਕਰਦਾ ਵੀ ਅਸੀਂ ਕਿਸੇ ਦੀ ਚੀਜ਼ ਚੱਕ ਕੇ ਲੈ ਜਾਈਏ ਓਏ ਚੀਜ਼ ਨੂੰ ਗਾ ਇਹ ਟੋਫੀ ਆ ਹੈ ਟਰੈਕਟਰ ਹੈ ਟਰੈਕਟਰ ਜੱਟ ਦਾ ਓ ਜੱਟ ਮਰਦਾ ਮਰ ਜੂ ਟਰੈਕਟਰ ਨਹੀਂ ਜਾਣ ਦਿੰਦਾ ਮਰ ਜੂ ਨਹੀਂ ਪੁੱਤ ਮਾਰ ਦੂੰ ਇੱਕ ਤੇ ਬੈਜੂ ਬਾਬੂਆਂ ਦੇ ਸੋਹੀ ਸਾਹਿਬ ਇਹ ਮਾਮਲਾ ਕੋਈ ਸ਼ਰੀਕੇ ਦੀ ਲਾਗ ਡਾਟ ਜਾਂ ਜ਼ਿੱਦ ਦਾ ਨਹੀਂ ਹੈ ਦੇਖੋ ਸਰਕਾਰ ਦੇ ਪੈਸੇ ਤਾਂ ਮੋੜਨੇ ਹੀ ਪੈਣੇ ਦੇਖੋ ਮਰਜ਼ੀ ਦੀ ਗੱਲ ਇੱਕ ਮਿੰਟ ਮਿੰਤ ਵਾਲੀ ਗੱਲ ਹੈ ਸੋਹੀ ਸਾਹਿਬ ਜਾਂ ਤਾਂ ਸਾਨੂੰ ਪਿੰਡ ਵਾਲਿਆਂ ਨੂੰ ਗੱਲ ਕਰ ਲੈਂਦੋ ਜਾਂ ਫਿਰ ਤੁਸੀਂ ਦੋਏ ਗੱਲ ਕਰ ਲਓ ਦੇਖੋ ਜੀ ਬੇਨਤੀ ਹੈ ਕਿ ਅਸੀਂ ਤੁਹਾਨੂੰ ਡਿਊਟੀ ਕਰਨ ਤੋਂ ਨਹੀਂ ਰੋਕ ਸਕਦੇ ਮਾਸਟਰ ਜੀ ਇਹ ਮਰੰਗ ਚਿੱਠੀਆਂ ਨੇ ਇਹਨਾਂ 'ਤੇ ਮੋਹਰਾਂ ਲਾਉਣ ਦਾ ਕੋਈ ਫਾਇਦਾ ਨਹੀਂ ਹੱਥ ਜੋੜ ਕੇ ਇੱਕ ਬੇਨਤੀ ਕਰਦੇ ਹਾਂ ਜੀ ਅਸੀਂ ਜੇ ਕੁਛ ਲਿਹਾਜ਼ ਹੋ ਸਕਦਾ ਤਾਂ ਬਸ ਸਾਡਾ ਪਿੰਡ ਵਾਲਿਆਂ ਦਾ ਹੀ ਮਾਣ ਰੱਖ ਲਓ ਜੀ ਤੁਹਾਡੀ ਗੱਲ ਬਿਲਕੁਲ ਠੀਕ ਹੈ ਪਰ ਬੰਦੇ ਨੂੰ ਬੋਲਣ ਦੀ ਤਮੀਜ਼ ਤਾਂ ਹੋਣੀ ਚਾਹੀਦੀ ਆ ਨਾ ਚਲੋ ਜੇ ਇਹ ਇਸ ਵੇਲੇ ਬੁਰੇ ਤਰੀਕੇ ਨਾਲ ਗੱਲ ਕਰ ਰਹੇ ਨੇ ਤੁਸੀਂ ਘੱਟੋ ਘੱਟ ਇਹਨਾਂ ਦਾ ਭਲਾ ਕਰ ਦਿਓ ਜੀ ਫਰੀਦ ਦਾ ਬੁਰੇ ਦਾ ਭਲਾ ਕਰ ਗੁੱਸਾ ਮਨ ਨਾ ਹੰਡਾਏ ਦੇਹੀ ਰੋਗ ਨਾ ਲੱਗ ਗਈ ਪੱਲੇ ਸਭ ਕੁਛ ਪਾਏ ਠੀਕ ਹੈ ਜਿਵੇਂ ਤੁਸੀਂ ਕਹਿੰਦੇ ਕਰ ਲੈਂਦੇ ਹਾਂ ਪਰ ਮੈਂ ਇੱਕ ਗੱਲ ਦੱਸਦਾ ਅਸੀਂ ਇੱਕ ਹਫ਼ਤੇ ਦੀ ਮੁਹਲਤ ਦਿੰਦੇ ਹਾਂ ਜੇ ਸਾਡੀਆਂ ਕਿਸ਼ਤਾਂ ਨਾ ਪਹੁੰਚੀਆਂ ਤਾਂ ਅਸੀਂ ਟਰੈਕਟਰ ਚੱਕ ਕੇ ਲੈ ਜਾਵਾਂਗੇ ਚਲੋ ਸੰਧੂ ਸਾਹਿਬ ਚਲੋ ਬਹੁਤ ਤੂੰ ਐਂ ਕਰੀ ਓਏ ਬੜੀ ਮਿਹਰ ਹਫ਼ਤੇ ਬਾਅਦ ਨਹੀਂ 4 ਮਹੀਨੇ ਬਾਅਦ ਆ ਜੀ ਜੱਟ ਦਾ ਸਟੈਂਡ ਇਹੀ ਰਹੂਗਾ ਸੋਹੀ ਸਾਹਿਬ ਜੱਟ ਦਾ ਸਟੈਂਡ ਤਾਂ ਚਾਹੇ ਉਹੀ ਰਹੇ ਪਰ ਟਰੈਕਟਰ ਦਾ ਸਟੈਂਡ ਤਾਂ ਹੁਣ ਬੈਂਕ 'ਚ ਹੀ ਲੱਗੂ ਭਾਵੇਂ ਗੁੱਸੇ ਹੀ ਗੱਲ ਜੀ ਉਹ ਗੱਲ ਦਾ ਬੱਦੀ ਮਰ ਜਾਏਗਾ ਮੇਰੇ ਹੱਥੋਂ ਬਿੰਦਰ ਭੈਣ ਹਾਂਜੀ ਵੀਰੇ ਭੈਣੇ ਤੁਸੀਂ ਚਾਹ ਬਹੁਤ ਸਵਾਦ ਬਣਾਉਂਦੇ ਹੋ ਫੇਰ ਨਹੀਂ ਮੈਂ ਤਾਂ ਉਹੀ ਦੱਸਿਆ ਹੈ ਬਈ ਚਾਹ ਬਹੁਤ ਸਵਾਦ ਬਣਾਉਂਦੇ ਹੋ ਤੁਸੀਂ ਚਾਹ ਤਾਂ ਮੈਂ ਬਣਾ ਦਿੰਦੀ ਹਾਂ ਵੀਰੇ ਪਰ ਤੁਸੀਂ ਚਾਹ ਘੱਟ ਪੀਆ ਕਰੋ ਇਹਦੇ ਨਾਲ ਤਾਂ ਤੁਸੀਂ ਪਾਣੀ ਗਰਮ ਕਰਕੇ ਪੀ ਲਿਆ ਕਰੋ ਨਾ ਚਾਹ ਤਾਂ ਮੈਂ ਬਣਾ ਦਿੰਦੀ ਹਾਂ ਪਰ ਤੁਸੀਂ ਇੰਨੀ ਚਾਹ ਨਾ ਪੀਆ ਕਰੋ ਇਹਦੇ ਨਾਲ ਤਾਂ ਪਾਣੀ ਗਰਮ ਕਰਕੇ ਪੀ ਲਿਆ ਕਰੋ ਨਾ ਬੇ ਤੂੰ ਕਿਆ ਹੁਕਮ ਚਾੜਦਾ ਰਹਿਣਾ ਇਹਨੂੰ ਇਹ ਤਾਂ ਪਹਿਲੇ ਨਹੀਂ ਆਰਾਮ ਨਾਲ ਬਹਿੰਦੀ ਬਾਣੀ ਮੈਂ ਤੈਨੂੰ ਕਿੰਨੇ ਵਾਰੀ ਕਿਹਾ ਨਾ ਤੂੰ ਆ ਕੱਪੜੇ ਕੁਪੜੇ ਧੋਣ ਦਾ ਕੰਮ ਨਾ ਕਰਿਆ ਕਰ ਪੋਤੇ ਦੀ ਦਾਦੀ ਬਣਾਉਣਾ ਤੂੰ ਮੈਨੂੰ ਪੋਤੇ ਦੀ ਆ ਮੇਰੀ ਧੀ ਆਰਾਮ ਕਰ ਲੈ ਮੈਂ ਤਾਂ ਪੋਤੇ ਦਾ ਨਾਂ ਵੀ ਸੋਚ ਰੱਖਿਆ ਕੁਲਤਾਰ ਰੱਖੂ ਕੁੱਲ ਨੂੰ ਤਾਰੂ ਪੀੜ ਦੀ ਸੁੱਖ ਸੁੱਖੀ ਹੈ ਤੇ ਡੇਰੇ ਵਾਲੇ ਸਾਧ ਦੇ ਵੀ ਲੰਗਰ ਕਰਨਾ ਸੁੱਖ ਕੇ ਆਈ ਆ ਪੀ ਜੀ ਬੱਚਾ ਜੋ ਵੀ ਹੋਵੇ ਕੁਦਰਤ ਦੀ ਦੇਣ ਬੱਚਾ ਤੇ ਬੱਚਾ ਹੀ ਹੈ ਨਾ ਕੁਦਰਤ ਦੀ ਐਸੀ ਦੀ ਤੈਸੀ ਜੰਮਣਾ ਤਾਂ ਤੂੰ ਹੈ ਨਾ ਨਾ ਮੈਂ ਨਹੀਂ ਜੰਮੇ ਤੋਂ ਸ਼ੇਰਾਂ ਵਰਗੇ ਕੁੜੀ ਬਾਰੇ ਤਾਂ ਮੈਂ ਸੋਚਿਆ ਹੀ ਨਹੀਂ ਸੀ ਸੋਚੇ ਵੀ ਮੁੰਡੇ ਤੇ ਜੰਮੇ ਵੀ ਮੁੰਡੇ ਬੇ ਤੂੰ ਕੀ ਝਾਕਦਾ ਕੋਠੇ ਤੇ ਖੜਾ ਪਾਪਾ ਤਾਂ ਤੁਰ ਗਿਆ ਤੇਰਾ ਪੋਤੇ ਨੂੰ ਤਰਸਦਾ ਪਰ ਮੈਂ ਨਹੀਂ ਮਰਨਾ ਪੋਤਾ ਖੜਾ ਹੋਏ ਬਿਨਾ ਕਹਿ ਦੇ ਇਹਨੂੰ ਬੋਲ ਗੁਰਮੁਖਾ ਬੋਲ ਗੁਰਮੁਖਾ ਓ ਗੁਰਮੁਖਾ ਕਿੱਥੇ ਦੀ ਟਿਕਟ ਕਟਾਈ ਹੋਈ ਹੈ ਚਾਹ ਉੱਪਰ ਆਏ ਕਿ ਤੂੰ ਥੱਲੇ ਆਏਗਾ ਮੈਂ ਆਉਣਾ ਜੀ ਨਾਲੇ ਅੱਜ ਦੀ ਰੋਟੀ ਵੀ ਸਾਡੇ ਵੱਲ ਹੀ ਖਾ ਲਈ ਬਿੰਦਰ ਨੇ ਸਾਗ ਤਰਿਆ ਹੋਇਆ ਜੀ ਨਾਲੇ ਬਾਬੇ ਦੀ ਬਾਣੀ ਦੇ ਲੜ ਕਿੰਨੇ ਕੁ ਵਜੇ ਲੱਗਣਾ
ਬਾਣੀ ਦਾ ਲੜਤੇ ਹੁਣ ਕਦੇ ਛੱਡਿਆ ਹੀ ਨਹੀਂ ਜਾਣਾ ਜੀ। ਹੈ ਕੀ ਕਿਹਾ? ਮੈਂ ਕਿਹਾ ਜੀ ਮੈਂ ਖਾ ਲਾਂਗਾ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਲਿਖਦਾ ਕਿਹੜਾ ਕਿਹੜਾ ਮੇਰੀ ਜਾਨ ਦਾ ਦੁਸ਼ਮਣ? ਓਏ ਲਾਟਰੀ, ਇਹ ਚਿੱਠੀ ਤੈਨੂੰ ਨਹੀਂ ਆਈ? ਕਿਸੇ ਦੀ ਚਿੱਠੀ ਪੜ੍ਹਨਾ ਬੇਈਮਾਨੀ। ਭਾਈ ਪੌਂਗ, ਤੁਸੀਂ ਦੱਸੋ ਹੁਣ ਕੀ ਕਰਾਂ ਮੈਂ? ਹੈ ਸੌਂ ਜਾ। ਹੈ ਜੀ ਸੌਂ ਜਾ। ਠੀਕ ਹੈ ਠੀਕ ਹੈ ਜੀ, ਗੁੱਡ ਨਾਈਟ। ਸਤਨਾਮ ਵਾਹਿਗੁਰੂ। ਪਤਾ ਨਹੀਂ ਕੌਣ ਲਿਖਦਾ ਚਿੱਠੀ ਨਾ। ਓਏ ਲਾਟਰੀ ਸੌ ਜਾ, ਨਹੀਂ ਤਾਂ ਮੈਂ ਥੱਲੇ ਆ ਕੇ ਤੌੜੀ ਲਾ ਦੇਣੀ ਆ। ਸੌਰੀ ਬਾਈ। ਆ ਗੁਰਮੁਖ ਪਹਿਲਾਂ ਟਰਾਂਸਪੋਰਟ ਮਹਿਕਮੇ ਚ ਕੰਮ ਕਰਦਾ ਸੀ। ਕਿਉਂ ਕੀ ਹੋਇਆ? ਆ ਵੇਖੋ ਨਾ, ਕਦੇ ਟ੍ਰੇਨ ਬਣ ਜਾਂਦਾ ਕਦੇ ਬੱਸ ਬਣ ਜਾਂਦਾ। ਵੈਸੇ ਨੀਤੂ ਮੈਡਮ ਇਹ ਹੈ ਕੀ? ਭੁੱਲਰ ਸਰ, ਮੈਨੂੰ ਤਾਂ ਇਹ ਜਮਾ ਹੀ ਮੈਂਟਲ ਲੱਗਦਾ। ਉਹ ਸਰ ਜੀ, ਹੁਣ ਦਾ ਸੌਦਾ ਪੁੱਤਾ ਵੱਧ ਲੱਗਣ ਲੱਗ ਗਿਆ। ਜਦੋਂ ਦੇ ਨਵੇਂ ਸਾਰ ਆਏ ਨੇ, ਜਵਾਕਾਂ ਦੀ ਹਾਜ਼ਰੀ ਵੀ ਵੱਧ ਗਈ। ਹੁਣ ਨਾ ਤੁਸੀਂ ਚੌਲਾ ਚੌਲਾ ਚ ਕੁੰਡੀ ਘੱਟ ਲਾਇਆ ਕਰੋ ਜੀ। ਤਾਂ ਇੱਥੋਂ ਹੌਲੀ ਨਹੀਂ ਬੋਲ ਹੁੰਦਾ? ਕੁੰਡੀ ਘੱਟ ਲਾਇਆ ਕਰੋ, ਕੁੰਡੀ ਘੱਟ ਲਾਇਆ ਕਰੋ। ਮੈਡਮ ਮੈਂ 2 ਮਿੰਟ ਤੱਕ ਚੌਂਕ ਤੇ ਜਾ ਕੇ ਆਇਆ, ਬਸ ਮੈਂ ਕਿਹਾ ਤੇ ਆਇਆ। ਤੁਸੀਂ ਜਦ ਤੱਕ ਟ੍ਰੇਨ ਨੂੰ ਝੰਡੀ ਦਿਓ, ਕੁੰਡੀ ਨਾ ਲਾਇਆ ਕਰੋ। ਚਲੋ ਜੀ, ਹੁਣ ਤਾਂ ਰੋਟੀ ਖਾਣ ਵਾਲੇ ਆਉਣਗੇ ਜੀ। ਬਸ ਬਸ ਬਸ, ਸਟਾਪ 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 ਸਟਾਪ। ਅੱਛਾ ਬੱਚਿਓ, ਕੱਲ ਮੈਨੂੰ ਪਤਾ ਐਤਵਾਰ ਹੈ, ਠੀਕ ਹੈ ਨਾ? ਛੁੱਟੀ ਤਾਂ ਦੇਣਾ, ਪਰ ਤੁਸੀਂ ਸਾਰਿਆਂ ਨੇ ਕੁਝ ਘੰਟੇ ਕੱਢਣੇ ਆ ਬਗੀਚੇ ਵਾਸਤੇ। ਆਓਗੇ ਸਾਰੇ? ਅਸੀਂ ਨਹੀਂ ਆਉਣਾ ਸਰ ਜੀ। ਕਿਉਂ? ਕੱਲਾ ਇਹ ਸਾਥ ਦਾ ਮੇਲਾ ਹੈ ਸਰ ਜੀ। ਫੇਰ ਸਾਰਾ ਪਿੰਡ ਹੀ ਜਾਂਦਾ ਸਰ ਜੀ। ਅੱਛਾ ਸਾਰਾ ਪਿੰਡ ਜਾਂਦਾ ਹੈ? ਹਾਂ ਜੀ। ਫਿਰ ਤੁਸੀਂ ਕਿਉਂ ਨਹੀਂ ਜਾਣਾ? ਤੁਸੀਂ ਵੀ ਜਾਓ ਸਾਰੇ। ਥੈਂਕ ਯੂ ਸਰ ਜੀ। ਸਰ ਮੈਂ ਆ ਜਾਊਂਗਾ ਜੀ ਸਕੂਲੇ। ਕਿਉਂ ਪੁੱਤ, ਤੂੰ ਨਹੀਂ ਜਾਣਾ ਮੇਲੇ? ਇਹ ਕਿਹਦੇ ਨਾਲ ਜਾਊਗਾ ਸਰ ਜੀ? ਇਹਦੀ ਮੰਮੀ ਤਾਂ ਚੁੱਪ ਚੁੱਪ ਜੀ ਰਹਿੰਦੀ ਹੈ ਤੇ ਇਹਦੇ ਡੈਡੀ ਇਹਨਾਂ ਨੂੰ ਛੱਡ ਕੇ ਭੱਜ ਗਿਆ। ਨਹੀਂ ਭੱਜੇ ਡੈਡੀ ਮੇਰੇ, ਨਹੀਂ ਭੱਜੇ। ਮੇਰੀ ਮੰਮੀ ਕਹਿੰਦੀ ਹੈ ਮੇਰਾ ਡੈਡੀ ਪੱਕਾ ਆਊਗਾ, ਪੱਕਾ ਆਊਗਾ ਮੇਰਾ ਡੈਡੀ। ਸਰ ਜੀ ਤੁਸੀਂ ਵੀ ਦੇਖ ਲਿਓ, ਪੱਕਾ ਆਊਗਾ ਮੇਰਾ। ਜਾਓ ਬੱਚੇ। ਬਾਣੀ? ਹਾਂਜੀ। ਤੂੰ ਸਾਰਾ ਦਿਨ ਬਾਣੀ ਪੜ੍ਹਦੀ ਪੜ੍ਹਦੀ ਅੱਖਦੀ ਨਹੀਂ। ਗੁਰਮੁਖ ਜੀ, ਜਿਹੜੇ ਕਾਰਜ ਤੋਂ ਇੰਨੀ ਖੁਸ਼ੀ ਤੇ ਸਕੂਨ ਮਿਲਦਾ ਹੋਵੇ, ਉਹ ਤਾਂ ਅਕੇਵੇਂ ਤੇ ਥਕੇਵੇਂ ਨੂੰ ਨੇੜੇ ਨਹੀਂ ਲੱਗਣ ਦਿੰਦਾ। ਤੁਸੀਂ ਵੇਖਿਓ, ਜਿਸ ਦਿਨ ਤੁਹਾਨੂੰ ਬਾਣੀ ਦਾ ਗਿਆਨ ਹੋ ਗਿਆ ਨਾ, ਉਸ ਦਿਨ ਬਹੁਤ ਸਾਰੇ ਸਵਾਲ ਹੱਲ ਹੋ ਜਾਣੇ। ਅੱਛਾ ਜੀ। ਹਾਂਜੀ ਹਾਂ। ਨਾ ਜੀ ਨਾ, ਸਵਾਲ ਤਾਂ ਉਦੋਂ ਹੀ ਹੱਲ ਹੋਣਗੇ ਜਦੋਂ ਪੋਤਾ ਹੋਊ। ਅੱਜ ਹੀ ਦੋਨੇ ਜਾਣੇ ਸ਼ਹਿਰ ਜਾਓ ਤੇ ਟੈਸਟ ਕਰਵਾ ਕੇ ਆਓ। ਡਾਕਟਰ ਨੇ ਨਾ ਸਾਰੀ ਗੱਲ ਹੋ ਗਈ ਹੈ, ਟੈਸਟ ਤਾਂ ਹੋਊ ਹੀ ਹੋਊ, ਜੇ ਕੁੜੀ ਹੋਈ ਤਾਂ ਸਫਾਈ ਵੀ ਹੋਊ। ਬੇਬੇ ਨਾ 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 ਨਾ, ਬੋਲਣਾ ਨੀ, ਸਿਰਫ ਸਮਝਣਾ ਤੇ ਅਮਲ ਕਰਨਾ। ਸਮਝ ਗਏ ਦੋਵੇਂ ਜੀ? ਬੇਬੇ ਬੇਬੇ ਬੇਬੇ। ਮਾਸਟਰ ਜੀ, ਮਾਸਟਰ ਜੀ। ਹਾਂਜੀ ਹਾਂਜੀ। ਕੀ ਬਾਤ, ਸੁੱਖ ਤਾਂ ਹੈ? ਹਾਂਜੀ ਹਾਂਜੀ, ਸੁੱਖ ਹੈ ਜੀ। ਇਧਰ ਆਓ, ਆਓ ਇਧਰ ਬੈਠੋ। ਮਾਫੀ ਚਾਹੁੰਦਾ ਸੂਬੇਦਾਰ ਸਾਹਿਬ, ਪਤਾ ਨਹੀਂ ਆਪਣੇ ਕਿਹੜੇ ਖਿਆਲਾਂ ਦੇ ਵਹਿਣਾ ਚ ਬਹਿ ਗਿਆ ਸੀ, ਤੁਹਾਨੂੰ ਸੁਣ ਹੀ ਨਹੀਂ ਸਕਿਆ। ਮਾਸਟਰ ਜੀ, ਕਈ ਗੱਲਾਂ, ਕਈ ਦੁੱਖ ਘਟਨਾਵਾਂ ਇਹੋ ਜਿਹੀਆਂ ਹੁੰਦੀਆਂ ਹੈ ਜੋ ਬੰਦੇ ਤੋਂ ਉਹਦਾ ਆਪਾ ਖੋਲ ਲੈਂਦੀਆਂ ਹੈ। ਇਹ ਮੇਰੀ ਬੇਟੀ ਬਿੰਦਰ ਕਿਸੇ ਟਾਈਮ ਚੁੱਪ ਹੀ ਨਹੀਂ ਸੀ ਰਹਿੰਦੀ। ਮੈਂ ਉਹਨੂੰ ਰੇਡੀਓ ਕਹਿੰਦਾ ਹੁੰਦਾ ਸੀਗਾ। ਹੁਣ ਦੇਖ ਲਓ, ਹਾਲਾਤ ਨੇ ਐਸਾ ਮਿਊਟ ਦਾ ਬਟਨ ਦੱਬਿਆ ਹੈ ਕਿ ਮੇਰੀ ਬੇਟੀ ਮਿੱਟੀ ਦੀ ਗੁੱਡੀ ਬਣ ਕੇ ਰਹਿ ਗਈ ਹੈ। ਸੁਖੀ
बिंदर दे घर आला जदों ये राग गया है बहुत खुश सी। तीसरे दिन ओदा फोन आ जाना, बड़ी खुशी दे दिन निकले हो। अज आंदा है, कल आंदा है, कहंदे ने कई साल लगाते पर वो आया नहीं मुड़ के। हुण तां 10 महीने हो गए हैं ना ओदा कोई फोन आया ना कोई चिट्ठी पत्र। कोई कहंदा है वो अमरीका नूं निकल गया है, कोई कहंदा है इराक च अतवादी ने, पता ही नहीं लगता, समझी नहीं पैंदी। सूबेदार साहब, घबराहट तां हुंदी है फिर बंदे नूं कुछ माड़ा सोच के। बरखुरदार फौजी हां, घबराहट तां कदे कातर दी जंग च नहीं होई मैनू, जिथे ए सीना छली हो सकदा सी। दीदा बिना कलेजा बर्दाश्त नहीं होता मे तो। बिंदर मेरे सामने तो चुप चुप जी रहती है, पर मैं जानता है कि जिन्नी वो शांत दिसदी है उन्नी है नहीं। मास्टर जी मैं प्यो है उदा, जानता है सब कुछ, किवे लुक लुक रोंदी है वो। सुखी सुखी मुक गया उम्मीदा रब दा पाड़ा है, पर तो खबरदाश्त नहीं होना मेरी थी तो। बड़ा प्यार करती है उस सुखी नु। सुखीदा साहब तुसी इदा करते चंगे नहीं लगते। नानक चिंता मत करो, चिंता तिस ही है जल मैं जंत उपायन तिना भी रोजी दे। पापा छड़ा सी जी, रब ने न्याणा दे के लाटरी कढ़ती मुफ्तो मुफ्ती, ते ना धरता लाटरी। हुण दसो तू मारी किस्मत कीदी होगी, जिनू आई नहीं पता भी ओहदा धर्म की है, गोद की है, जात की है। लाटरी तेरी जात तां फिर सब तो वधिया केड़ी? मानस है? क्योंकि गुरु नानक दे असली सिख दी जात तां इही हुंदी है, मानस की जात सब है एके पहचान। लाटरी तू इस गल ते जो रोना है भई तेनू कोई कूड़े च सिट गया सी, तू इस गल ते रब दा शुक्र क्यों नहीं मनाउंदा भई तेनू कूड़े च कोई चक लिया सी। रब दा किते मैनू टक्कर दे ना कल्ले नू, फिर पुछा ओदी जात की है। बैंका वाले जम तू तमंग पिछे ला छड्डे ने ना कोई गल ना बात। गलबात क्यों नहीं सोही सा? किने कहा सी लड़की दी शादी ते आपां हड्डियां चक के फाहा लईए, क्यों इन्ना कर्जा चक्किया? ये दो तरह के बंदे जिंदगी च जरूर मार खांदे ने, एक तो जिहड़े सिर्फ सोचते और करते कुछ नहीं, और एक जिहड़े करके सोचते है भई आ मैं की कीता। मास्टर हुण मैं तो गलां में जात ना बोली, जे तेरे सिर ते मेरे वांगू कर्जे दी पंड हुंदी ना फिर आ लेक्चर चाड़दा मास्टरी वाला। सोही साहब पहलां तां मैं सिर ते कर्जे दी पंड चढ़ाउंदा ही ना, जे चढ़ भी जांदी ते ट्रैक्टर ट्रुक्टर दी परवाह ना। ट्रैक्टर नहीं, ट्रैक्टर ट्रैक्टर हुंदा है जट दे पुत वर्गा। माफ करियो सोही साहब, पुत दा रब ने थोनू इक्को ही दित्ता है और उहदा नां है आसी। जिहड़ा जोर लाउणा ना उहनू बंदा बणाउण ते लाओ। पाणियां नू गंदले कहण तों पहलां अपने हत्थां दी मैल वाल जरूर चाक लेना चाहिए। जख्म दी दवाई लभी दी है सोही साहब, ऐ जख्म दी नुमाइश ला के लोकां तों तरस नहीं इकट्ठा करीदा। जिन्हें चुंझ दित्ती है ना चोग तां दे ही दिंदा है।
ਇਦਾਂ ਠੇਕਿਆਂ ਤੇ ਬਹਿ ਕੇ ਦਾਰੂ ਪੀ ਕੇ ਆਪਣੇ ਦੁੱਖਾਂ ਦੇ ਕੀਰਨੇ ਪਾਉਣਾ ਕੋਈ ਮਰਦਾਂ ਦਾ ਕੰਮ ਨਹੀਂ ਹੁੰਦਾ। ਜੇ ਮੈਂ ਕੋਈ ਵੱਧ ਘੱਟ ਕਹਿ ਗਈ ਜੀ ਤਾਂ ਮੈਨੂੰ ਮਾਫ ਕਰ ਦਿਓ। ਮਾਫ ਮੂਫ ਨਹੀਂ ਕਰਦਾ ਕਿਸੇ ਨੂੰ। ਅੱਜ ਫੇਰ ਕਿਸੇ ਦਾ ਬੇੜਾ ਬੈਠਾ। ਉਹ ਮੇਰੀ ਲੋਈ ਸਮੇਤ ਕੋਈ ਸਕੂਟਰ ਚੱਕ ਕੇ ਲੈ ਗਿਆ। ਕੌਣ ਲੈ ਗਿਆ? ਕਿ ਖਿਲਾਰਿਆ ਸੀ ਮੈਂ ਕੋਈ ਚੋਰੀ ਨਾ ਕਰਨਾ। ਉਹ ਕਿਹੜਾ ਕਰਕੇ ਲੈ ਗਿਆ ਚੋਰੀ? ਉਹ ਮੇਰੇ ਮਾਰੇ ਮੇਰੇ ਹੁੰਦਿਆਂ ਤੇਰੇ ਭਰਾ ਦੇ ਹੁੰਦਿਆਂ ਕਿਹੜਾ ਲੈ ਗਿਆ? ਮੈਂ ਲੱਭ ਕੇ ਦੇਊ ਤੇਰਾ ਵੀਰ ਸੱਚਾ ਵੀਰ ਸੱਚੇ ਪਰ ਰੁਪਿਆ 200 ਲੱਗੂ ਦਿੱਤਾ। ਹੈਂਗਰ ਜਿੰਦਾਬਾਦ? ਨਾ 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 ਬਈ ਨਾ, ਹੈਂਗਰ ਜ਼ਿੰਦਾਬਾਦ ਨਹੀਂ, ਹੈਂਗਰ ਮੁਰਦਾਬਾਦ। ਕਿਉਂ? ਕਿਉਂਕਿ ਹੈਂਗਰ ਔਰ ਲਾਟਰੀ ਹੈ ਜਿਹੜੇ ਰੋਜ਼ ਤੈਨੂੰ ਮਿਲ ਕੇ ਮੂਰਖ ਬਣਾਉਂਦੇ ਆ। ਇਹ ਆਪ ਹੀ ਤੇਰੀਆਂ ਚੀਜ਼ਾਂ ਪਹਿਲਾਂ ਲੁਕਾਉਂਦੇ ਆ ਫਿਰ ਉਹੀ ਲਵਾਉਣ ਦੇ ਤੇਰੇ ਤੋਂ ਪੈਸੇ ਲੈਂਦੇ ਆ। ਔਰ ਪਿੱਛੇ ਖੜਿਆ ਸਕੂਟਰ ਤੇਰਾ, ਠੀਕ ਹੈ? ਅੱਜ ਤੋਂ ਬਾਅਦ ਜ਼ਿੰਦਾਬਾਦ ਨਹੀਂ, ਹੈਂਗਰ ਤੇ ਲਾਟਰੀ ਮੁਰਦਾਬਾਦ। ਉਹ ਸੌਰੀ ਯਾਰ ਸੌਰੀ। ਗੁਰਮੁਖ ਸਰ ਨਾ ਮੇਲੇ ਤੇ ਚੱਲੇ ਆ, ਮੈਂ ਉਹਨਾਂ ਨਾਲ ਚਲਾ ਜਾਵਾਂ। ਉਹ ਬੋਲੋ ਮਹਾਰਾਜ ਕੁਛ। ਤੇਰੀ ਖੁਸ਼ੀ ਲਈ ਤਾਂ ਮੈਂ ਚਾਹੁੰਦੀ ਹਾਂ। ਅੱਛਾ ਫਿਰ ਮਿੱਠੂ ਜੱਟ ਦਾ ਕੁੜਤਾ ਪਜਾਮਾ ਕੱਢ ਦਿਓ, ਮੈਂ ਆਇਆ ਨਹਾ ਕੇ। ਆਜਾ ਆਜਾ ਸਰ ਜੀ, ਤੁਸੀਂ ਧੱਕੇ ਨਾਲ ਜੋਗਿੰਗ ਕਰਾ ਰਹੇ ਹੋ। ਲੈ ਆਪੋ ਤੋਂ 2 ਕਿਲੋਮੀਟਰ ਦੂਰ ਤਾਂ ਮੇਲਾ ਸਾਰਾ ਆਪਣੇ ਪਿੰਡ ਤੋਂ, ਹਨ 1/2 ਕਿਲੋਮੀਟਰ ਆਪਾਂ ਆ ਵੀ ਗਏ। ਕਿਉਂ ਥੱਕ ਗਿਆ ਤੂੰ? ਓਹੋ ਸਰ ਜੀ, ਗੱਲ ਥੱਕਣ ਦੀ ਨਹੀਂ ਆ, ਮਿੱਠੂ ਜੱਟ ਦੀ ਟੌਰ ਖਰਾਬ ਹੁੰਦੀ ਆ ਤੇ ਹਾ ਡਸਟ ਵਾਲਾ ਪਾਊਡਰ ਫ੍ਰੀ ਚ ਮੇਕਅਪ ਕਰੀ ਜਾਂਦਾ। ਸਮਝਿਆ ਕਰੀਦਾ ਨਾ, ਟ੍ਰਾਈ ਟੂ ਅੰਡਰਸਟੈਂਡ। ਤੈਨੂੰ ਗੱਲਾਂ ਬੜੀਆਂ ਆਉਂਦੀਆਂ ਵਾ। ਸਰ ਜੀ ਦੇਖੋ, ਡੈਡੀ ਤਾਂ ਹੁਣ ਸਾਡਾ ਆਉਂਦਾ ਨਹੀਂ, ਜੇ ਗੱਲਾਂ ਨਹੀਂ ਆਉਣਗੀਆਂ ਫਿਰ ਤਾਂ ਜੱਟ ਇਕੱਲੇ ਹੀ ਰਹਿ ਜੂ। ਨਾ ਪੁੱਤ, ਆਜੂ ਡੈਡੀ ਵੀ, ਤੇਰੀ ਗੱਲ ਚੱਲ ਤਾਂ ਰਹੀ ਹੈ ਬਾਬਾ ਜੀ ਨਾਲ, ਹਨਾ? ਸਰ ਜੀ ਬਾਬਾ ਜੀ ਤਾਂ ਨਾ ਹਲੇ ਅਰਦਾਸਾ ਹੀ ਕਰਾ ਰਹੇ ਆ। ਵੈਸੇ ਸਰ ਜੀ ਤੁਹਾਡੇ ਡੈਡੀ ਕੀ ਕੰਮ ਕਰਦੇ ਆ? ਮੇਰੇ ਡੈਡੀ ਦੀ ਨਾ ਪੁੱਤ ਬਾਬਾ ਜੀ ਕੋਲ ਪੱਕੀ ਡਿਊਟੀ ਲੱਗ ਗਈ ਹੋਈ ਹੈ। ਅੱਛਾ, ਇਹਦਾ ਮਤਲਬ ਤੁਹਾਡੇ ਡੈਡੀ ਜੀ ਦੀ ਯੈਸ ਹੋ ਗਈ। ਯੈਸ ਨਹੀਂ ਪੁੱਤ, ਡੈਥ ਹੋ ਗਈ ਉਹਨਾਂ ਦੀ। ਡੈਥ ਕਹਿੰਦੇ ਸਰ ਜੀ? ਬੈਡ ਸ਼ਬਦ ਆ, ਮੈਂ ਹਜੇ ਸ਼ਬਦ ਨਾ ਯੂਜ਼ ਨਹੀਂ ਕਰਦਾ। ਵੈਸੇ ਸਰ ਜੀ ਤੁਸੀਂ ਆਪਦੇ ਡੈਡੀ ਜੀ ਨਾਲ ਮੇਲਾ ਦੇਖਣ ਜਾਂਦੇ ਸੀ? ਮੈਂ ਤਾਂ ਪੁੱਤ ਮੇਲਾ ਹੀ ਆਪਣੇ ਡੈਡੀ ਜੀ ਦੇ ਨਾਲ ਦੇਖਣ ਜਾਂਦਾ ਹੁੰਦਾ ਸੀ। ਡੈਡੀ ਦੇ ਕਨੇੜੇ ਚੜ੍ਹ ਕੇ ਮੇਲਾ ਦੇਖਣ ਜਾਣਾ, ਮੇਲਾ ਐਡਾ ਵੱਡਾ ਦਿਸਦਾ ਹੁੰਦਾ ਸੀ ਡੈਡੀ ਦੇ ਕਨੇੜੇ ਚੜ੍ਹ ਕੇ। ਉੱਥੇ ਚੰਡੋਲ ਝੂਟਣੀ, ਉੱਥੇ ਪਕੌੜੇ ਖਾਣੇ, ਕੁਲਫਾ ਖਾਣਾ, ਡੈਡੀ ਜੀ ਆਹ ਲੈ ਦਿਓ, ਡੈਡੀ ਜੀ ਆਹ ਲੈ ਦਿਓ। ਤੈਨੂੰ ਪਤਾ ਡੈਡੀ ਕੀ ਹੋਇਆ? ਮਿੱਠੂ ਰੁਕ ਗਿਆ, ਮੇਲੇ ਨਹੀਂ ਜਾਣਾ? ਸਰ ਜੀ ਮੈਂ ਮੇਲਾ ਨਹੀਂ ਦੇਖਣਾ। ਕਿਉਂ? ਹੁਣ ਤਾਂ ਮੈਂ ਮੇਲਾ ਕਨੇੜੇ ਚੜ੍ਹ ਕੇ ਦੇਖੂ। ਆ ਜਾ ਪੁੱਤ ਮੇਰਾ, ਫਿਰ ਆ ਜਾ, ਬਹਿ ਜਾ ਕਨੇੜੇ ਆ। ਤੁਹਾਡੇ ਨਹੀਂ ਸਰ ਜੀ, ਆਪਦੇ ਡੈਡੀ ਦੇ। ਇਹ ਗੱਲ ਮਿੱਠੂ ਦੀ ਪੱਕੀ ਆ, ਕੱਚੀ ਨਹੀਂ। ਮਿੱਠੂ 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 ਬਾਬਾ ਜੀ, ਡੈਡੀ ਤਾਂ ਮੇਰੇ ਹੈਗੇ ਆ, ਹੈਗੇ ਆ ਨਾ, ਫਿਰ ਉਹਨਾਂ ਨੂੰ ਸਾਡੇ ਨਾਲ ਮਿਲਾ ਦਿਓ। ਮੇਰੀ ਮੰਮੀ ਚੋਰੀ ਚੋਰੀ ਰੋਂਦੀ ਰਹਿੰਦੀ ਆ, ਉਹਨੂੰ ਦੂਜੇ ਬੱਚਿਆਂ ਦੀਆਂ ਮੰਮੀਆਂ ਵਾਂਗ ਹੱਸਣ ਲਾ ਦਿਓ। ਨਹੀਂ ਤਾਂ ਦੇਖ ਲਓ, ਮਿੱਠੂ ਦੀ ਤੁਹਾਡੇ ਨਾਲ ਨਾ ਕੱਟੀ ਹੋ ਜਾਣੀ ਆ। ਰਾਤ ਨਾ ਮੈਂ ਇੱਕ ਸੁਪਨਾ ਵੇਖਿਆ
कि मैं तेरी पग दी पूनी करा रही हां। हाय मेरा बसरा फीलिंग फिर भाई। फिर की तू मेरी अखा विच देख के पग बन रिया सीगा। फिर अखीरला लड़ ता वाला औखा लगया हुआ ना। मतलब मैं सोचदा हूं भी तेरी अखा च सेट होवा के पग सेट कराना। पता नहीं फिर तू कहण लग पया कि मैं शो ते जाना है ते लोका नु के ऑटोग्राफ बाद च लैण। हां फिर जण के मैं स्टार ता फिर बने जाऊंगा। फिर लोकी विकास आया करनगे फोटोआं कराउण वाले शोभ करन वाले। नाले आ जड़ा अपना जयंती मजरा पिंड ना ये 80 दा पिंड बजया करूगा देखी जाई तू। हले गल्ला ही ने तेनू किसी कंपनी वाले ने बुलाया ता है नी। ओ बुलाया सी यार एक ने कदा गाउना ता तू बहुत वधिया भाई 20 लाख लगू कड देने सीडी। फिर की बस कड्डियां गाला साले नु। फिर मैं गाला कड्डन नाल अपनी गड्डी ली ते नहीं आउणी। ओ लै ओ ली ते ता आ गई समझो। आ कदे फॉर्च्यूनर आ कदे मर्सिडी आ कदे BMW। पिंकू तेरे तो असाबी लाओ एदी क्लास बाकी पैन दी रखड़ी दा कर्जा मैं लाना चल। ਜ਼ੁਬਾਨ ਨਹੀਂ ਖੋਲਣੀ ਕਿਉਂਕਿ ਅੱਜ ਬੋਲਿਆ ਹੋਇਆ ਤੇਰਾ ਇੱਕ ਵੀ ਲਫ਼ਜ਼ ਮੈਨੂੰ ਜਲਾਦ ਬਣਾ ਸਕਦਾ ਕਿਉਂਕਿ ਮੇਰੀ ਧੀ ਹੀਰ ਦੀਆਂ ਬਾਤਾਂ ਨਹੀਂ ਪਾ ਸਕਦੀ। ਜੇ ਉਹ ਸਰਾ ਤੁਰੀ ਨਾ ਤੇ ਤੈਨੂੰ ਤੇ ਉਹਨੂੰ ਇਹਨਾਂ ਰਾਹ 'ਚ ਕਿਤੇ ਦਫ਼ਨ ਕਰਕੇ ਰੱਖ ਦੂੰਗਾ। ਔਰ ਇੱਕ ਗੱਲ ਹੋਰ, ਇਹ ਗੱਲ ਮੈਂ ਤੈਨੂੰ ਦੁਬਾਰਾ ਨਹੀਂ ਕਹਿਣੀ। ਡੈਡੇ ਦਾ ਕਾਲਜ ਖਤਮ, ਬਹੁਤ ਹੋ ਗਿਆ ਪੜ੍ਹਾਈਆਂ, ਹੁਣ ਇਹਨੂੰ ਸਿਰਫ ਇੱਕ ਡਿਗਰੀ ਮਿਲੋ ਵਿਆਹ ਦੀ। ਅਸੀਂ ਜਿਉਂਦੀ ਹੈ ਮਰੀ ਨਹੀਂ, ਬਾਪ ਆ ਮੈਂ ਉਹਦਾ ਨਹੀਂ, ਦੁਸ਼ਮਣ ਹੈ ਤੂੰ ਸਾਡਾ ਵੀ ਤੇ ਆਪਣੇ ਆਪ ਦਾ ਵੀ। ਤੇਰਾ ਇਹ 2 ਨੰਬਰ ਦਾ ਧੰਦਾ ਤੇ ਆ ਜ਼ੁਲਮ, ਖੂਨ ਦੇ ਹੰਝੂ ਰਵਾਓ ਤੈਨੂੰ, ਪਿੰਡ ਚ ਪੋਰਾ ਇੱਜ਼ਤ ਨਹੀਂ ਰਹੀ। ਓਏ ਮੇਰੇ ਵਰਗੇ ਸਾਨ ਬੰਦੀ ਇਹੋ ਜਿਹਾ ਕੰਮ ਕਰ ਸਕਦੇ ਨੇ? ਤੇਰੇ ਪਿੰਡ ਦੀ ਖੱਸੀ ਜਨਤਾ ਸਿਰਫ ਗੱਲਾਂ ਕਰ ਸਕਦੀ ਹੈ ਤੇ ਤੂੰ ਕਿਹੜੀਆਂ ਇੱਜ਼ਤ ਦੀਆਂ ਗੱਲਾਂ ਕਰਦਾ ਹੈ? ਓਏ ਮੇਰੇ ਵਿਆਹ ਤੇ ਪਿੰਡ ਦਾ ਪੰਚ ਨਹੀਂ ਸੀ ਸੱਦ ਹੋਇਆ ਤੇਤੋਂ। ਜਿੱਦਣ ਤੂੰ ਮਰੇਗਾ ਨਾ CM ਹੋਊਗਾ, CM। ਜਦੋਂ ਪਰਛਾਵਾਂ ਕੱਦ ਨਾਲੋਂ ਤੇ ਗੱਲਾਂ ਔਕਾਤ ਨਾਲੋਂ ਵੱਡੀਆਂ ਹੋਣ ਲੱਗ ਜਾਣ ਤਾਂ ਸਮਝੋ ਸੂਰਜ ਡੁੱਬਣ ਵਾਲੀ ਹੈ। ਧੀਏ एक खूह ते एक आशिक, दोवां दी गहराई दा अंदाजा लाउणा बड़ा औखा हुंदा। सौखा तां इश्क करना वी नहीं। इश्क तां वी डाढा ही औखा। आ तूं वी ते वेख लै इश्क च डेंटिंग पेंटिंग कराई फिरदा कि नहीं, चंगा शिंगारिया अगलिया ने। जट कन्नी तां झाक दे वी लोकी पुछ के आ हथ कड़ा लाजू, खिलार के नहीं रख दूं। आया वड्डा है देख भी काका, एक तां नशेड़ी उत्तों कुड़ी दे भाई कुट्टिया बहुत बिकर खो के उन्होंने, शुक्र कर भी मैंटलां हथों बच गया तू। गल सुन, जब थोड़ा रिश्ता ही टुट गया थोनू पता भी विआह होना ही नहीं ते फिर तू ते मन्नत क्यों आ कुंडलियां जी मिलाउंदे फिरदे हो? यार मैं ते मन्नत एक दूजे नूं जानदे भी नहीं सी, बापू उन्होंने अपनी यारी दोस्ती दे चक्कर साडा विआह पक्का करता
ਤੇ ਜਦੋਂ ਇੱਕ ਦੂਜੇ ਨੂੰ ਚਾਹੁਣ ਲੱਗ ਪਏ ਤੇ ਕਹਿੰਦੇ ਰਿਸ਼ਤੇ ਨੂੰ ਜਵਾਬ ਦੇ ਦਿਓ। ਹੱਦ ਹੈ ਯਾਰ, ਰਿਸ਼ਤਾ ਤਾਂ ਕਿਤੇ ਰਾਹ ਜਾਂਦੇ ਨਾਲ ਬਣ ਜਾਊ, ਉੱਥੇ ਜਵਾਬ ਦੇਣਾ ਔਖਾ ਹੋ ਜਾਂਦਾ। ਇਹ ਤਾਂ ਫਿਰ ਮੋਹ ਦਾ ਰਿਸ਼ਤਾ ਯਾਰ, ਇਹ ਕਿਵੇਂ ਟੁੱਟ ਜੂ? ਇਹਦਾ ਮਤਲਬ ਇਸ਼ਕ ਦਾ ਸਿਓ ਖਾਣ ਦਾ ਦਿਲ ਕਰਦਾ। ਹਾਂ ਉਹ ਇਸ਼ਕ ਹੈ, ਕੋਈ ਡੀ ਜੇ ਵਾਲਾ ਗਾਣਾ ਥੋੜ੍ਹੀ ਆ ਵੀ ਘੜੀ ਕੁ ਨੱਚ ਲਏ ਭੁੱਲ ਗਏ ਬਾਅਦ 'ਚ। ਪੱਕੀ ਧਾਰ ਰੱਖੀਏ ਫਿਰ ਮੰਨਤ ਨੂੰ ਪਾਉਣ ਦੀ। ਆਪਾਂ ਤਾਂ ਯਾਰ ਨੂੰ ਹੀ ਰੱਬ ਮੰਨਿਆ ਬਾਈ। ਠੀਕ ਹੈ, ਬਾਕੀ ਫਿਰ ਰੱਬ ਮੰਨ ਲੈਂਦਾ ਹੁੰਦਾ। ਮਹਾਰਾਜ ਕਹਿੰਦੇ ਆ ਨਾ, ਸਤਿਗੁਰ ਹੋਏ ਦਿਆਲ ਤਾਂ ਸਰਦਾ ਪੂਰੀ ਹੈ, ਸਤਿਗੁਰ ਹੋਏ ਦਿਆਲ ਨਾ ਕਬ ਹੂੰ ਚੂਰੀ ਹੈ, ਸਤਿਗੁਰੂ ਹੋਏ ਦਿਆਲ ਤਾਂ ਦੁੱਖ ਨਾ ਜਾਣੀ ਹੈ, ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀ ਹੈ। ਸੱਚਿਆਈ 'ਤੇ ਕਾਇਮ ਰਹੀਦਾ ਬਸ ਜਵਾਨਾ, ਮਿਲਦੇ ਹਾਂ। ਜ਼ਿੰਦਗੀ 'ਚ ਜੋ ਵੀ ਕਰਨਾ ਨਾ ਪੁੱਤ, ਇੱਥੋਂ ਦਿਲ ਨਾਲ ਕਰਨਾ, ਉਮੀਦ ਨਾਲ ਕਰਨਾ, ਮਜ਼ਬੂਤ ਇਰਾਦੇ ਦੇ ਨਾਲ ਕਰਨਾ, ਪੂਰੇ ਚਾਅ ਨਾਲ ਕਰਨਾ, ਕਿਉਂਕਿ ਕੁਦਰਤ ਕਈ ਵਾਰੀ ਨੇੜੇ ਹੋ ਕੇ ਸੁਣਦੀ ਹੈ। ਇੱਕ ਵਾਰੀ ਇੱਕ ਬੰਦਾ ਨਾ ਮਿੱਟੀ ਦਾ ਖਡੌਣਾ ਲੈ ਕੇ ਬਹਿ ਗਿਆ, ਲੱਗ ਪਿਆ ਉਹਦੀਆਂ ਮਿੰਨਤਾਂ ਕਰਨ, ਸੋਨੇ ਦਾ ਹੋ ਜਾ, ਸੋਨੇ ਦਾ ਹੋ ਜਾ, ਸੋਨੇ ਦਾ ਹੋ ਜਾ, ਸੋਨੇ ਦਾ ਹੋ ਜਾ। ਸ਼ਾਮ ਨੂੰ ਜਾ ਕੇ ਅੱਕ ਗਿਆ, ਥੱਕ ਗਿਆ, ਦੁਖੀ ਹੋ ਕੇ ਕਹਿੰਦਾ ਉਹ ਸਹੁਰਿਆ, ਸੋਨੇ ਦਾ ਨਹੀਂ ਹੋਣਾ, ਤਾਂਬੇ ਦਾ ਹੀ ਹੋ ਜਾ। ਉਦੋਂ ਕਿਤੇ ਕੁਦਰਤ ਨੇੜੇ ਹੋ ਕੇ ਸੁਣਦੀ ਸੀ, ਝੱਟ ਦੇਣੀ ਉਹ ਖਡੌਣਾ ਤਾਂਬੇ ਦਾ ਹੋ ਗਿਆ। ਫਿਰ ਲੱਗ ਪਿਆ ਪਛਤਾਉਣ ਮੱਥੇ 'ਤੇ ਹੱਥ ਰੱਖ ਕੇ, ਵੀ ਆਹ ਕੀ ਕਰ ਬੈਠਾ ਮੈਂ, ਬਈ ਮੈਂ ਤਾਂ ਆਹੀ ਕਹੀ ਜਾਂਦਾ ਸੋਨੇ ਦਾ ਹੋ ਜਾ, ਸੋਨੇ ਦਾ ਹੋ ਜਾ, ਸੋਨੇ ਦਾ ਹੋ ਜਾ, ਤਾਂ ਹੁਣ ਸੋਨੇ ਦਾ ਹੋ ਜਾਣਾ ਸੀ। ਸੋ ਉਹਦਾ ਨੁਕਸਾਨ ਕਿੱਥੇ ਹੋਇਆ ਪੁੱਤ? ਜਿੱਥੇ ਉਹਦਾ ਇਰਾਦਾ ਢਿੱਲਾ ਪੈ ਗਿਆ। ਠੀਕ ਹੈ, ਸੋ ਬੱਚਿਓ ਇਰਾਦਾ ਢਿੱਲਾ ਨਹੀਂ ਪੈਣਾ। ਵੈਰੀ ਗੁੱਡ, ਹੁਣ ਬਾਕੀ ਕਲਾਸ ਆਪਾਂ ਬਾਹਰ ਲਾਉਣੀ ਹੈ। ਠੀਕ ਹੈ, ਚਲੋ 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 ਚਲੋ। ਕਿੱਦਾਂ ਮਾਸਟਰ ਜੀ? ਬੜੀ ਮਿਹਰਬਾਨੀ ਸਰ, ਤੁਸੀਂ ਦੱਸੋ ਜੀ, ਰਿਟਾਇਰਮੈਂਟ ਤੋਂ ਬਾਅਦ ਕਿਤੇ ਕੋਈ ਡੇਰਾ ਡੂਰਾ ਖੋਲਣ ਦਾ ਇਰਾਦਾ ਤਾਂ ਨਹੀਂ? ਸਕੂਲ ਨੂੰ ਸਕੂਲ ਹੀ ਰਹਿੰਦੇ ਹੋ ਬਾਬਿਓ। ਆ ਮੈਂ ਜ਼ਰਾ 2 ਮਿੰਟ ਆਇਆ, ਕਮੇਟੀ ਦੀ ਬੋਲੀ ਹੈ, ਧਿਆਨ ਰੱਖਿਓ ਮੇਰੀ ਕਲਾਸ ਦਾ, ਬੜੀ ਖੱਪ ਪਾਉਂਦੇ ਆ। ਮੈਂ ਬਸ ਗਿਆ ਤੇ ਆਇਆ। ਤੇਰਾ ਲਿਖਿਆ ਵਿਅਰਥ ਨਹੀਂ ਜਾਊਗਾ ਪੁੱਤ। ਲਾਟਰੀ, ਲਾਟਰੀ ਦਾ ਤੇਰਾ ਛੋਟਾ ਨਾਮ ਹੋਇਆ, ਵੱਡਾ ਨਾਮ ਕੀ ਹੈ ਤੇਰਾ? ਲਾਟਰੀ। ਅੱਛਾ, ਇਹ ਹੋਏ ਕੀ ਹੋਇਆ ਬਈ? ਓਏ ਸਾਡਾ ਗੋਤ ਹੈ ਜੀ। ਹੈਂਗਰ? ਹਾਂਜੀ। ਤੂੰ ਇੱਥੇ ਧਰਤੀ ਦੇ ਗੇੜੇ ਦੇ ਦੇ ਕੇ ਕਿਹੜੀਆਂ ਗਿਣਤੀਆਂ ਮਿੰਤੀਆਂ 'ਚ ਪਿਆ? ਚਾਹ ਨਹੀਂ ਪਿਆਉਣੀ ਅੱਜ ਬਾਈ? ਉਹ ਪਿਆ ਦਿੰਦੇ ਹਾਂ ਮਾਸਟਰ ਜੀ, ਇੱਧਰ ਖੰਡ ਵਾਲਾ ਡੱਬਾ ਗਵਾਚ ਗਿਆ। ਲੱਭ ਦਿੰਦੇ ਹਾਂ, ਪਰ ਰੁਪਈਆ 100 ਲੱਗੂ। ਖੜ ਜਾ, ਕਿਰੋਂ ਵੱਡਿਆ ਸੱਪਾ, ਤੇਰੀ ਮਿੱਧਾ ਸਰੀਮ ਹੈ। ਉਹ ਬੱਲੇ, ਹੈਂਗਰ ਦਾ ਕੁੱਤਾ ਹੈਂਗਰ ਨੂੰ ਬਹੁ ਬਹੁ ਹੁਣ ਬੜਾ ਟੱਪਦਾ ਹੈ, ਦੁੱਖ ਲੱਗਿਆ ਆਪਦੀ ਯਾਰੀ? ਦੇਖੋ ਜੀ, ਜਦੋਂ ਆਪਣੇ ਡੰਗ ਵੱਜਦਾ ਤਕਲੀਫ ਤਾਂ ਉਦੋਂ ਹੀ ਹੁੰਦੀ ਹੈ। ਸੱਪ, ਹਾਂਜੀ, ਦੇ ਵੀ ਖੰਡ ਵਾਲਾ ਡੱਬਾ ਹੈਂਗਰ ਦਾ। ਲੈ ਬਈ ਚੱਕ ਡੱਬਾ, ਅੱਜ 1 ਕੱਪ ਨਹੀਂ 2 ਕੱਪ ਚਾਹ ਦੇ ਬਣਾ ਕੇ ਲਿਆ। ਠੀਕ ਆ, ਮਤਲਬ? ਮਤਲਬ ਕੀ, ਮਾਡਰ ਬਾਟ ਪੜਾ ਗਿਆ ਆਪਾਂ ਨੂੰ, ਕੋਈ ਨਾ ਆਪਣੀ ਵਾਰੀ ਵੀ ਆਊ ਕਦੇ। ਲਾਟਰੀ, ਹਾਂਜੀ ਹਾਂਜੀ, ਵਾਰੀ ਤਾਂ ਤੇਰੀ ਮਿੱਤਰ ਪਿਆਰਿਆ ਬਹੁਤ ਸੋਹਣੀ ਆਉਣ ਵਾਲੀ ਹੈ। ਕਿਵੇਂ? ਉਹ ਜਿਹੜਾ ਸਤਨਾਮ ਵਾਹਿਗੁਰੂ ਨੂੰ ਚਿੱਠੀਆਂ ਲਿਖਦਾ ਸੀ ਨਾ, ਉਹਦਾ ਪਤਾ ਲੱਗ ਗਿਆ? ਨਾ, ਲੱਗਿਆ ਨਹੀਂ। ਨਹੀਂ ਨਹੀਂ, ਮੈਂ ਕਹਿ ਰਿਹਾ ਕਿ ਉਹਨੂੰ ਲੱਭ ਲਿਆ। ਨਾ, ਮੈਂ ਕਿਉਂ ਲੱਭਾਂ? ਨਹੀਂ ਨਹੀਂ, ਮੈਂ ਲਾਟਰੀ ਤੈਨੂੰ ਇਹ ਕਹਿ ਰਿਹਾ ਕਿ ਮੈਂ ਉਹਦਾ ਪਤਾ ਲਾ ਲਿਆ ਜਿਹੜਾ ਸਤਨਾਮ ਵਾਹਿਗੁਰੂ ਨੂੰ ਚਿੱਠੀਆਂ ਲਿਖਦਾ। ਕੌਣ? ਕੌਣ? ਮੇਰੀ ਕਲਾਸ ਦੀ ਇੱਕ ਬੱਚੀ ਹੈ, ਜੋਤੀ, ਉਹ ਲਿਖਦੀ ਹੈ ਸਤਨਾਮ ਵਾਹਿਗੁਰੂ ਜੀ ਨੂੰ ਚਿੱਠੀਆਂ। ਮਾਂ ਗੁਜ਼ਰ ਗਈ ਸੀ ਉਹਦੀ, ਇਸ ਪਿੰਡ ਆਪਣੇ ਨਾਨੇ ਨਾਨੀ ਕੋਲ ਰਹਿੰਦੀ ਹੈ। 2 ਸਾਲ ਤੋਂ ਆਪਣੀਆਂ ਚਿੱਠੀਆਂ ਤੇ ਜਵਾਬ ਉਡੀਕਦੀ ਹੈ ਵਿਚਾਰੀ।
ਕਮਲੀ ਆ ਕੁੜੀ, ਪਰ ਜਿਹੜੀ ਚਿੱਠੀ ਪਹੁੰਚਣੀ ਨੀ ਮਾਸਟਰ ਜੀ, ਉਹਦਾ ਜਵਾਬ ਕੌਣ ਕੌਣ ਲਿਖੂਗਾ? ਜਵਾਬ ਤਾਂ ਲਾਟਰੀ ਉਹਦਾ ਸਤਨਾਮ ਵਾਹਿਗੁਰੂ ਲਿਖੇਗਾ। ਸਤਨਾਮ? ਸਤਨਾਮ ਵਾਹਿਗੁਰੂ ਕਿੱਥੇ ਹੈ? ਸਤਨਾਮ ਵਾਹਿਗੁਰੂ ਆਹ ਦੇਖ, ਉਹਦਾ ਆਪਣੇ ਬੰਡਲ ਬਚਨ ਹੈ, ਉਹਦੇ 'ਚ ਸਤਨਾਮ ਵਾਹਿਗੁਰੂ, ਮੇਰੇ 'ਚ ਸਤਨਾਮ ਵਾਹਿਗੁਰੂ, ਜੋਤੀ 'ਚ ਸਤਨਾਮ ਵਾਹਿਗੁਰੂ, ਔਰ ਤੇਰੇ 'ਚ ਵੀ ਹੈ ਸਤਨਾਮ ਵਾਹਿਗੁਰੂ। ਹੁਣ ਪਤਾ ਨਹੀਂ ਕਿ ਸਤਨਾਮ ਵਾਹਿਗੁਰੂ ਨੇ ਕਿਹਦੇ ਤੋਂ ਚਿੱਠੀ ਲਿਖਾ ਲੈਣੀ ਹੈ। ਆਹ ਫੜ ਤੇਰੀ ਅਮਾਨਤ, ਹੁਣ ਚਾਹੇ ਪੀ ਅਤੇ ਚਾਹੇ ਡੋਲ ਦੇ, ਤੇਰੀ ਮਰਜ਼ੀ ਹੈ। ਚੰਗਾ ਜੀ। ਮਾਸਟਰ ਨੇ ਤੇਰੇ ਕੰਨ 'ਚ ਕੀ ਕਿਹਾ ਮੈਨੂੰ ਨਹੀਂ ਪਤਾ, ਪਰ ਸ਼ਰੇਆਮ ਬੋਲਣ ਵਾਲਾ ਬੰਦਾ ਜਦੋਂ ਕੰਨ 'ਚ ਗੱਲ ਕਰਦਾ ਫਿਰ ਮਸਲਾ ਕੋਈ ਆਮ ਨਹੀਂ ਹੁੰਦਾ। ਆਓ ਪੁੱਤ ਜੱਟਾਂ ਦਾ ਹਲ ਵਾਉਂਦਾ ਵੱਡੇ ਧੜਕੇ ਦਾ, ਆਓ ਤੇਰੀ ਅੱਖਾਂ ਮੂਹਰੇ ਕੰਮ ਦੀ ਜ਼ਰੂਰਤ ਪਿਆਰੀ। ਓਏ ਹਾਂ ਵੀ ਡੱਡ, ਕਦੇ ਇਕੱਠੇ ਤੇ ਕਦੇ ਅੱਡ ਹੈ। ਅਰੇ ਬਈ ਇਤਨਾ ਸਨਾਟਾ ਕਿਉਂ ਹੈ? ਮਾਰਦੇ ਕਰਾਂ ਸ਼ਹਿਦਰ ਕੇ ਮਿੱਠੇ ਜੇ ਬੋਲ ਸੁਣਾ ਕੇ। ਹੈ ਆਸੇ ਮੈਨੂੰ ਭੁੱਲ ਜਾਈ ਹਮੇਸ਼ਾ ਲਈ। ਅੱਛਾ, ਮੈਂ ਕਿਹਾ ਹੁਣੀ ਭੁੱਲ ਜਾ ਕੇ ਬਾਜਾ ਪਾਸੇ ਰੱਖ ਕੇ ਭੁੱਲਾ ਬਈ। ਐਂ ਹੱਸਦਾ ਰਹੀ, ਕੱਲ ਮੇਰੀ ਇੰਗੇਜਮੈਂਟ, ਹੋ ਸਕੇ ਤਾਂ ਮੈਨੂੰ ਮਾਫ ਕਰ ਦੇ। ਓ ਹੈਲੋ, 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 ਓ ਹੈਲੋ, ਚਾਰੇ ਪਾਸੇ ਦਿਸਣ ਹਨੇਰੇ ਤੇ ਚੰਨ ਚੜਦਾ ਨਹੀਂ, ਕਰ ਦਿਲ ਤੇ ਦਲੀਪੋ ਮੈਂ ਪੱਟਿਆ ਗਿਆ ਨੀ, ਬੈਂਕ ਵਾਲੇ ਟ੍ਰੈਕਟਰ ਨੀ ਮੇਰਾ ਪੁੱਤ ਜਾ ਕੇ ਲੈ ਗਏ। ਸੁਣਿਆ ਤੂੰ ਐ ਬਖਸ਼ਣ ਹਾਰਾ, ਸਾਨੂੰ ਬਖਸ਼ ਦਿਓ, ਤੇਰੇ ਲੜ ਲੱਗ ਕੇ ਤਾਂ ਬੰਦਾ ਡੁੱਬ ਕੇ ਹੜਦਾ ਨਹੀਂ। ਦੁੱਖ ਜ਼ਿੰਦਗੀ ਤੇ ਪਾਰੇ ਸਭ ਪਾਸਿਆਂ ਤੋਂ ਹਾਰੇ, ਦੁੱਖ ਜ਼ਿੰਦਗੀ ਤੇ ਪਾਰੇ ਸਭ ਪਾਸਿਆਂ ਤੋਂ ਹਾਰੇ। ਦਾਤਾ ਜੀ ਮੇਰ ਕਰੋ, ਦਾਤਾ ਜੀ
किन्ने होए लाला जी? सत्त हो गए जी, पंजा एक दस एक। नाले मास्टर जी जो मोटरसाइकिल की सबक सुबक आनी हो भी दस दया करो, बंदा आप घरों मोटरसाइकिल लैके आऊ, रैली करके घर ही छद के आऊ, जो रोंग नंबर लग जाए तो मैनू फल दौ, ऊ गल एक। वैसे लाला जी, हाँ जी, कोई काम रह गया सी तो वो भी विच्चे ही ऐड कर लेना सी, बाकी तो है गए सारे आलमोस्ट। वो की करिए मास्टर जी, लोड़ा ही बहुत ने, नाले जे कोई होर काम भी कर सकता हो तो वह भी दस्यो। हूँ पुरानी हट्टी देता जाणू दहे, नाले रेशम मित्तल नूं वड्डा जनरल स्टोर भी खोल के देना है ना, गल एक। ना मैनू क्यों नहीं खोल के देना? वो मेरे घाटे दिया सौदे आ, वो मेरे रोंग नंबर आ, तेरा ना ही रेशम मित्तल है, पेट्रोल का तेरा पुट्ठा ना है, नाले पेट्रोल ना ही रखता तेरा, तू तो दूने अग फल लग गया, गल एक। ओ बुद्धि, ओ भी पंजार दो किलो पा देना, ते आलू पा दे किलो का। ठीक है ठीक है। सोही साहब, ये बोधी की हुंदा जी, एको पिंड दे हो, सत्कार दे हो एक दूसरे नु गुरमुखो, हैं शंभूनाथ जी को, लाला जी को, सेठ जी को। ओ बस कर यार मास्टर, मेरी किस्मत ने मेरा पहला मजाक बनाया पे, उतो तू सिर खाई जाना। एक किस्मत ना चार अखरों का एक शब्द है, जिन्हों तेरे वर्गे कमजोर ते नलायक पहाड़ बना के सिर दे उत्ते रख लेंदे आ। एक लाला शंभूनाथ जी है, किस्मत का एक घोड़ा बना के जिंदगी दे नवे सफर ते हो तुरे है। चोरां ने भरी भराई दुकान खाली करती सी, ना लाला जी ने जहर पीता, ना ही किस्मत का रोना रोया, जवान जहान है लाला जिंदगी नूं अगे क्यों वेला फिरदा रहना। खुशियां बीत जवाना, हासे उगण गए हासे, बेहिमते ने जो शिकवा करन मुकदरां दा, उगण वाले उग पैंदे ने पाड़ के सीना पत्थरां दा। ऑटोमोटर असासी हालम सर जी, सासिका जी, सासिका बेबोदी। हां ऑटोमोटर की मलाई ने चणके बे देंगा की मैं तोल के दूं, होल तेनु वही फड़ा दूं। चल पानी आंटी जी, शंभूनाथ कहो। चंगा शंभू चाचा जी, चंगा भी शेदा देख ले फिर है यों बसदा है। पानो आंटी जी वे अगे तो मेनू कमली दसदा सी, ये है वे कद तो वो सही नंबर हो मिले है, वो मैं तो आप ताजा ताजा शंभू चाचा बनया। माइटर जी, माइटर जी, जेड़े रहा आए हैं उसे रहा बैक हो जो। की गल हो गई, आज प्याउन वाले भी पी फिर दे। वो जेड़े पींदे सी तुसी पीनो हटाते, सप भी ना पींदा नेम चक गया, लाटरी भी नहीं हथ लाउंदा पिया। हैंगर माइटर जी अगे ना वधो, बैक हो जो, तुसी प्रवचन दिने आ, भाषण दिने आ, मेरा सारा कम मिट्टी करके रखता। कोई गल नहीं, सोही वर्गे पंजाब च अजे बड़े बैठे शराब नू प्यार करन वाले। लाटरी बह जा, चाह पीने आपां। वो चाह वाला बिजनेस बंद करता, तुरते फिरते नजरा तुरते फिरते। लाटरी तू ता पीला, तेरा दारू बिना कौन है? लाटरी सोही साहब नहीं नजर आ रहे, देखिया नहीं कई दिन तो, मैं लगता वो खबर लगन वाली है, खुदकुशी थी। फसल नहीं तो नस्ल नहीं, कर्जा ही कर्जा, मर जा तू मर जा। वाह, यह होंगी अणखाली गल। वो जिहड़ा पदार्थ पिछे लुको के रखिया उन्हूं अगे रखो। लुको के कीता जाण वाला काम या चोरी हुंदा या पाप, ना तो तुसी चोरी कीती है ना पाप कीता।
जमना ते मरना उस कुदरत का नियम है, पर इंसान परमात्मा और कुदरत तो अगे लंघता जा रहा है। मरना उन्हें अपने हाथ च कर लिया है। मैं थोनू मरण तो रोकन नहीं आया, मैं तो सोचा कि चलो जाते बंदे ना दो चार गल कर लीए। की ना थोड़ा? हाँ, दलेर सिंह सोही, काम भी दलेरी वाला कर रहे हो, बहुत बहादुरी का काम है। मैनू समझ नहीं आती कि साहब सच्चे पातशाह गुरु गोबिंद सिंह साहब नू की सुझी, अपना परिवार गवा के पातशाहियां लुटा के चारों बच्चे कुर्बान करके फिर भी चढ़दी कला च रह के यो ही कहा, इन पुत्रन के शीस पर वार दिए सुतचार, चार मुए तो क्या हुआ जीवत कई हजार। पर अफसोस कि उन्हां दी कौम दे वारिस अज एक ट्रैक्टर गवा के फसल च काटा खा के अजहर दियां बोतलां चुकी फिरते ने। ठीक है जी, मर्जी है तुहाडी। हाँ, कोई आखरी ख्वाहिश होवे तां दस दिओ, जां लाणेदारनी नूं कोई सुनेहा देना होवे, जां अग्यापाल सिंह नूं कुछ कहना होवे, जिन्हें बेचारे ने सवेरे कर्जा चुक के तुहाडियां अंतम रस्मां करनियां ने। चलो मिलते हैं, आओ मिलना तो कादा हूँ। क्योंकि गया बंदा कदे मुड़ता नहीं ते अगला जन्म हुंदा नहीं। काश अगला जन्म हुंदा, मैं एक बहादुर इंसान बन के पैदा हुंदा। मेरियां कमजोरियां ने मेरे रास ने करते, अपने मुकद्दरां च हनेरे मैं आप लिख ले। देखो जी, साडा तो बिजनेस है, मैं अबोर्शन नहीं करेंगी तो कोई होर करेगा। तुसी चंगी तरह सोच लो, ओदा फिफ्थ मंथ चल रहा तो अबोर्शन करन नाल ओदी जान नू खतरा भी हो सकता। कुछ नहीं हुंदा ओदी जान नू, तुसी अपना काम करो। देखन नू तो तुसी बड़े जेंटल लगदे हो। अबीबी चुप, तुसी अपनी कहती असी अपनी कहती। भाई साहब तुहानू आके कुछ पेपर साइन करने पैणगे। जा जा हुण। बीबी सोच ले। जा हुण। समझाया सी ना तुहानू, ओदी सारी बॉडी दे विच जहर फैल चुका है। हाँ जी, गिनती दे साई है ओदे कोले।
माफ करते सब कुछ सिर्फ तू चाहिए बाणी मेनू और कुछ नहीं चाहिए बाणी तू ड्रॉप कर चलिए तू ठीक है तू कुछ नहीं हुआ है ना वाणी मेरा तेरे नाल प्रॉमिस है मैं अगे तो कदी नहीं रोवांगा ठीक है आज आज एक बारी रज के रो लन दे वाणी पुत तेरा बापू किधर नो गया ओ जाना किथे बेबे मैंने तो लगदा हल्ली उठे ही नहीं तेरा दिमाग ता ठीक है आखे उठे या नहीं पाठी लगदे नु ता उठ खड़दा ओ पता नहीं बेबे किथे यार मैं नहीं देखया अच्छा वे आसी कुछ करता नहीं लिया उन्हें जमे पट्टे जावांगे आपा ता बापू बापू की होया वा सारा है बापू दा वो जागदा जिमें जिमें तुंदे च गधा जागदा होवे ओए मैं ता माड़ा जा शरीर खोल रहा सी सालो जमा जुंगा लिया पिया आपदी मां नु कह दुध गर्म करे ले जिया लुचियां पा के माड़ा जा मख्याल भी पा देवे मख्याल ओए हनी ले बेबे पा ला अपने आने ली दुध च हनी इहदे वास्ते भी कर ली थोड़ा जा अज तो मैं ते मेरा पुत खेतां च टग्गियां वांगू काम करया करांगे टग्गे
बढ़ते जा रहा मेरा पुत नके मोड़िया करू वाडिया करया करू नाले दी उठे गाउन दी प्रैक्टिस हो जा करू नाले जिम लग जा करू मान गए भी हट दी स्कीम नु हुन नी हाथ लाउंदे शराब दे भीम नु चलो आजा आजा महाराज लम्मी उम्र दवे बैंक वाले नु जे ओ ट्रैक्टर ना लेके जांदे ता साडे वाले बंदे ने बंदा नहीं सी बनना मुद्दा बाद हसते देखे आसी दे बापू नु शुक्र है दात्या शुक्र है सर मेरे प्यारे बच्चियो की हुआ सर जी मैं नहीं कर दा सर जी संग लग गया ओ नहीं नहीं संगना नहीं पोता इत्थे बैठो क्योंकि आज तुसी सार हो मैं स्टूडेंट हां मेनू सजा मिली हुई है मैं बाहर खड़ा प्यारे बच्चियो ज्ञान किताबा तो मिलता है पर कुछ ज्ञान ऐसा है जो सिर्फ किताबा तो ही नहीं बल्कि आम जिंदगी चो मिलता है माता पिता दे सत्कार तो सियाने लोकां दी संगत तो नेक कम्मां दे तजर्बे तो आओ परमात्मा तो आपां कोठियां पैसा गड्डियां मंगण दी बजाए नेक कम्मां दी दात मंगिए दे शिवा वर मोहे है शुभ कर्मन ते कब हूं न डरूं न टरों और सो जब जाए लरो निश्चय करे अपनी जीत करूं निश्चय करे अपनी जीत करूं निश्चय करे अपनी जीत करूं शुक्रिया गुरमुख जी राव खोण ले आज तो स्कूल टाइम च नो जाना नो आना सिर्फ पढ़ाना तेज दी शुरुआत हुन तो ही चलो नीतू मैडम क्या बात है जी एक बारी सर ले भी तालियां मार दे बच्चों शुक्रिया आओ मैडम चलो आओ जी लॉटरी जी मोस्ट वेलकम जी लेट हो गए तुसी तुहानू बच्चियां दा जलवा दिखाना सी चलो ज्योति देखण आयो केड़ी है ना नहीं मैटरी ज्योति नु मैं जानदा दरअसल आज उहदा जन्म दिन है अच्छा पर तुहानू किदां पता मेरे तो चिट्ठी पढ़ी गई सी चिट्ठी पढ़ ली पर लिखी नहीं ये तो फिर बेशर्मी दी हद है लॉटरी साहब आज बच्ची नू चिट्ठी दा गिफ्ट ही दे देंदे लिखनी होनी ठीक है मर्जी है भी तेरी चिट्ठियां वाले वीरा जी क्या सर जी मेरी गल सुनो जी एक मिनट बोलना नहीं ठहर जा पहले मेरी गल समझ रहा आ फड़ो 100 रुपया आज साड़ी ज्योति बेटी दा हैप्पी बर्थडे है अच्छा फटाफट हलवाई कोलों जाके ना 100 रुपए दे बेसन दे लड्डू ले आओ ठीक है जी बहुत प्यारे वाहेगुरु जी पहचान तो तुसी ले आई होना है मैं चिट्ठियां वाली ज्योति बोलदी हां मेरी मम्मी नु ना मेरे सस्तीकाल कहना जी वाहेगुरु जी आज ना सर ने मेरा बर्थडे बहुत सोना मनाया हैप्पी बर्थडे डियर ज्योति हैप्पी बर्थडे टू यू हैप्पी बर्थडे ज्योति सर ने ना मैंने बहुत सोना गिफ्ट भी दिता पर अज भी वाहेगुरु जी थोड़ी चिट्ठी नहीं आई तुसी जिस दिन दा मम्मी नु कोल बुला लिया है उस दिन तो बाद कदी चिट्ठी दा जवाब ही नहीं दिता जे हुण भी जवाब ना दिता ना तो मैं मर जाना मैंने पता लग गया कि मर के मैं मम्मी नु मिल सकती हूँ मम्मी दा हाल दस दियो प्लीज चंगा सतनाम वाहेगुरु जी मैं थोड़ी चिट्ठी दा वेट करूंगी Yeah.
प्यारी बेटी ज्योति, बहुत बहुत प्यार। ज्योति बेटा, मैं तेरा वाहेगुरु दुनिया ने उलझा रखा सी, तां जवाब नहीं दे सकया बेटा। हुण तेरी हर नवी पुरानी चिट्ठी का जवाब दिया करूंगा। ज्योति, तेरी मम्मी बहुत खुश है बेटा। हाँ सच, असी भी तेरा बर्थडे मनाया सी, केक कटिया सी, उथे परियां आईयां, परियां ने डांस कीता, ते सारे ने रल के गाया सी, हैप्पी बर्थडे टू यू, हैप्पी बर्थडे डियर ज्योति। तेरी मम्मी बहुत खुश हुई सी बेटा। पर असी सब ते तेरी मम्मी तेरे नाल नाराज हां। ज्योति बेटा, तू उदास ना होया कर। तेनू उदास देख के तेरी मम्मी बहुत उदास हो जाती है, फिर ओदा जी नहीं लगता। तू हसया कर, तू हसती है ता तेरी मम्मी हसती है। तू थले जो भी करती है ना बेटा, तेरी मम्मी सब देखती है। मम्मी दा फिकर ना करी। हाँ सच, मम्मी वालों बहुत बहुत प्यार। तेरा अपना सतनाम वाहेगुरु। लव यू वाहेगुरु जी, लव यू मम्मी। हे सच्चे पातशाह जीओ, तुहाडी कृपा दे नाल शंभू मास ने नवा जनरल स्टोर खोलिया। ਉਹਦੀ ਪਹਿਲੀ ਕਮਾਈ ਦੇ ਮੈਂ ਸਕੂਲ ਦੇ ਵਿੱਚ ਪੱਖੇ ਲਵਾਉਂਗਾ। ਬਸ ਕਾਮਯਾਬੀਆਂ ਬਖਸ਼ਣਾ ਜੀ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ, ਮੈਨੂੰ ਤਾਂ ਮੱਥਾ ਟੇਕਣਾ ਵੀ ਨਹੀਂ ਆਉਂਦਾ ਜੀ। ਉਹੀ ਇੰਨੇ ਸਾਲ ਤੁਹਾਡੇ ਨਾਲ ਰੁੱਸਿਆ ਰਿਹਾ। ਮੈਂ ਤਾਂ ਧੰਨਵਾਦ ਅਤੇ ਮਾਫ਼ੀ ਦੀ ਖਾਤਰ ਆਇਆ ਜੀ। ਧੰਨਵਾਦ ਮੈਨੂੰ ਬੰਦਾ ਬਣਾਉਣ ਲਈ। ਤੇ ਮਾਫੀ ਇਹ ਵੀ, ਮੈਂ ਸਤਨਾਮ ਵਾਹਿਗੁਰੂ ਬਣ ਕੇ ਚਿੱਠੀਆਂ ਲਿਖ ਰਿਹਾ, ਪਰ ਜੇ ਹੁਣ ਤਾਂ ਸਵਾਦ ਆ ਰਿਹਾ ਵਾਹਿਗੁਰੂ ਨਿਆਣੀ ਨੂੰ ਖੁਸ਼ ਦੇਖ ਕੇ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ। ਸਤਿ ਸ਼੍ਰੀ ਅਕਾਲ ਜੀ। ਲਾਟਰੀ ਪੈਰੀ ਪੈਣਾ ਚ ਯਾਰ, ਅੱਜ ਤੱਕ ਤਾਂ ਠੇਕਿਆਂ ਮੂਹਰੇ ਆਪਾਂ ਫੋਟੋ ਖਿਚਾਉਂਦੇ ਰਹੇ ਹਾਂ, ਅੱਜ ਗੁਰੂ ਘਰ ਸਾਹਮਣੇ ਖਿੱਚ ਕੇ ਹੋ ਜੇ ਬਾਈ। ਹਾਂ, ਆ ਸਾਡੀ ਦੋਹਾਂ ਜਣਿਆਂ ਦੀ ਗੁਰੂ ਘਰ ਸਾਹਮਣੇ ਇੱਕ ਫੋਟੋ ਖਿੱਚਦੇ ਯਾਰ। ਲਿਆਓ ਰੇ ਆ ਲੈ। ਓਏ ਐਂ ਕੀ ਕਰੀ ਜਾਣਾ ਯਾਰ, ਆਹ ਬਟਨ ਦੱਬਦੇ। ਪਤਾ ਮੈਨੂੰ ਤੇਰੇ ਨਾਲ ਵਧੀਆ ਫੋਨ ਹੈ, ਆਈਫੋਨ 6 ਖੜੋ। ਗੁਰੂ ਘਰ ਸਾਹਮਣੇ ਖੜੇ, ਹੱਥ ਜੋੜ ਹੱਥ ਜੋੜ। ਸਮਾਈਲ ਪਲੀਜ਼। ਇੱਕ ਹੋਰ ਸਮਾਈਲ। ਲੈਟਰੀ ਫੇਸਬੁੱਕ ਤੇ ਪਾਵਾਂਗੇ ਓਏ। ਕਮ ਔਨ ਮੈਨ, ਇਟਸ ਟਾਈਮ ਫਾਰ ਸਨੈਪਚੈਟ ਐਂਡ ਇੰਸਟਾਗ੍ਰਾਮ, ਯੂ ਨੋ। ਕਮ ਔਨ, ਲੈਟਸ ਗੋ। ਕੀ ਕਹਿ ਗਿਆ ਹੈ? ਅੰਗਰੇਜ਼ੀ ਥੈਂਕ ਯੂ ਕਰਕੇ ਗਿਆ। ਐਡਾ ਵੱਡਾ? ਹਾਂ ਚਾਹ ਪੱਤੀ ਠੋਕ ਕੇ ਤੇ ਮਿੱਠਾ ਯਾਰੋ ਰੋਕ ਕੇ। ਕੀ ਬਾਤ ਹੈ? ਉਹ ਜਿਹੜਾ ਸਾਡੀ ਬੀਹ ਵਿੱਚ ਦੇਵੀ ਨਾ ਤੂੰ ਹੋਕਾ ਮੰਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇਲੇ। ਉਹ ਜੀ ਸਭ ਸਭ ਚਾਹ। ਉਹ ਬੰਦਾ ਬਣ ਜਾ ਤੂੰ ਹੈਂਗਰਾ। ਕੀ ਹੋਇਆ? ਦੋ ਦੋ ਗਾਲਾਂ ਨਾ ਕੱਢ, ਨਾਲੇ ਸੱਪ ਤੇ ਨਾਲੇ ਸਾਬ। ਅੱਛਾ ਲਓ ਜੀ, ਅੱਜ ਤੋਂ ਬਾਅਦ ਇੱਕ ਹੋਰ ਫੈਸਲਾ ਵੀ ਆਪਾਂ ਇਹਨਾਂ ਦਾ ਸਹੀ ਨਾਂ ਲਿਆ ਕਰਨਾ, ਸੱਪ ਨਹੀਂ ਕਹਿਣਾ। ਕੀ ਨਾਂ ਹੈ ਜੀ ਅਸਲੀ ਤੁਹਾਡਾ?
नागराज ये नो फिर पहला ठीक नहीं सी ज्यादा ओके मैं भाई की हाल आ गया पाल सिंह ठीक ठाक कृपा जी वाहगुरु जी चलिए फिर बापू एक मिनट किथे जाना लै जी बापू नू बहला साडे को भी मित्रा अज तां जी आपां आग्या पाल को गाउन सुनना इत्थे इत्थे गाएगा तां अगे जाएगा जवाना आपां यूट्यूब ते तेरा गाना अज ही रिकॉर्ड करके पा देना वेखी मेरा वीर स्टार बनदा इत्थे रख ले भी मेरा पुत्र ਐ ਕਰ ਉਹ ਗਾਣਾ ਸਿੱਟ ਜਿਹੜਾ ਤੂੰ ਕਹਿੰਦਾ ਨਹੀਂ ਹੁੰਦਾ ਉਹ ਬਈ ਗੰਦ ਮੰਦ ਨਾਲ ਨੀ ਮੋਬਾਈਲ ਭਰੀਦਾ ਹਲ ਫੜ ਕੇ ਨਾ ਬਾਪੂ ਵੀ ਠੀਕ ਹੈ ਆ ਚੱਕ ਕਰ ਆ ਲੈ ਆ ਫੜ ਲਈ ਸ਼ਾਬਾਸ਼ ਆ ਗਈ ਬਾਈ ਕੀ ਬਾਤ ਹੈ ਸ਼ਾਜਾ ਚੱਕ ਦੇ ਫੱਟੇ ਚੱਕ ਦੇ ਚੱਕ ਦੇ ਲਓ ਜੀ ਰੱਬ ਸੁਖ ਰੱਖੇ ਹਾਂਜੀ ਸਤਿ ਸ੍ਰੀ ਅਕਾਲ ਜੀ ਖੜ ਜਾ ਇੱਕ ਮਿੰਟ ਮੈਂ ਤੁਹਾਡੇ ਸਾਰਿਆਂ ਦਾ ਹਰਮਨ ਪਿਆਰਾ ਆਸੀਸ ਹੋਈ ਤੇ ਅੱਜ ਮੈਂ ਜੋ ਵੀ ਨਹੀਂ ਆ ਜੀ सिर्फ ते सिर्फ अपने सत्कार योग पूजनीय पिता जी करके नहीं है जी हसदा बापू यार चौड़ कर दें हो बैलियां दी तीना नियारी लाई दी सत विच खड़ जेद नहीं पगाई दी हो तगड़े दे जोजा दी ना रीस करिए बुरियां दी कदे ना गवाही भरिए हो सके खिलाफ नी में ओत बुनी दी लेट हो जाना साढ़े जांदे नु करैक्टर डे फंक्शन खत्म हो जाना स्कूले नाले शाम नु आना ते हैगा तू वाह सर जी आप ही दस के भूल गए मैं एक टाइम दा इरादा छड़ के आपदी अरदास तांबे दी नहीं करनी नाले तुसी दा कहने हुन्ने हो वी करैक्टर डे ते करैक्टर नहीं छड़ी दा बल्ले भी लाटरी कमाल करती है कमाल तो तुसी कीती है सर ਜਿਹੜਾ ਇਸ ਲਾਟਰੀ ਦੀ ਲਾਟਰੀ ਕੱਢਤੀ ਪਰ ਤੁਸੀਂ ਭਲੇ ਮਾਨਸ ਬੰਦੇ ਕਹਿੰਦੀ ਕਿਉਂ ਬਣਿਓ ਹਾਂ ਮੈਂ ਵੀ ਕਿਸੇ ਦਾ ਗੁਨਾਹਗਾਰ ਹਾਂ ਲਾਟਰੀ ਜੀ
चलो बच्चो चलो बे अगली गेम खेडिए हुण आपां। चुप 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 चुप। लो जी फिर आज तो चलो भी बच्चो हुण आज दा विचार ठीक है। ठीक है जी। गुरु दे प्यारे इक ने सारे बहाने करना डर के हारना औखा की है सौखा करना सौखा की है औखा करना कह गए बाबा नानक बाणी रच आज सच जुगाद सच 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 आज सच जुगाद सच। डैडी ने नहीं आना कदे नहीं आना। नहीं मम्मी आनगे मेरे डैडी पक्का आनगे। हौसला रख हौसला रखती है सियाणी बन सियाणी बन के सुख नु भेजिया सी की मिलिया मेनू। सुभेदार साहब की होया? बस डीसी ऑफिस गए सीगे उत्थे इराक तो जड़ियां लिस्ट आईयां ना उन्हां विच किते भी सुखी दा ना नहीं है। ले बिंदर पहने फेर क्यों घबराउनी है हैं उम्मीद नहीं छड़ी दी हुंदी। मास्टर जी अज एक लड़का मिलिया सीगा सुखी दे नाल दा ओ कल ही वापस मुड़िया रोलदा खुलदा जिहा कहना छे महीने पहला मैं सुखी तो मिलिया सीगा हालत कुछ ठीक जी नहीं सी। मास्टर जी वो लड़का कहना कि फालतू उम्मीदा की कोई लोड़ नहीं है। मैं वाहेगुरु जी नाल गल नहीं करनी। ऐ नहीं कहीदा हुंदा पुत वाहेगुरु नूं थोड़ा ऐ कहीदा वाहेगुरु सब ठीक करनगे। पापा तुहानूं तां आउणा ही पैणा वाहेगुरु जी तुहानूं भी पापा नूं भेजणा ही पैणा। मिठू मिठू लानेदार तो खड़ा मैं तो मोला बल बदी लग्या लगता। सत श्रीकाल सरदार साहब। ओए आजा लाला किथे रह गया सी दुपहरा हो गया थोड़े राजकुमार ने रोंग नंबर लाता पहला तो पतंत्र आई घंटा लेत उस तो बाद मेरे स्टोर तो तुरदा ना ही ना लवे। चलो तुसी हुक्म करो मैं अपनी दुकानदारी भी सामनी है जाके। अच्छा हो हाँ जी 13 फरवरी वाला जड़ा संगीत वाला प्रोग्राम सी आप इत्थे करता सत बचन 14 ਨੂੰ ਵਿਆਹ ਵਾਲਾ ਪ੍ਰੋਗਰਾਮ ਹੈ ਕਿਸੇ ਹੋਰ ਨੂੰ ਕਿਹਾ ਹੋਇਆ ਤੇਰੇ ਵਾਸਤੇ ਕੰਮ ਨਹੀਂ ਹੈ। ਓਹ ਜੀ ਵਧਿਆ ਘਰ ਦੀਆਂ ਵਧੀਆਂ ਮਿਰਚਾਂ ਗੁੱਸਾ ਨਾ ਕਰਿਓ ਗੱਲ ਦਾ ਇੱਕ। ਅੱਛਾ ਮੈਂ ਤੈਨੂੰ ਆਸੀ ਤੋਂ ਬਿਨਾਂ ਕਿਸੇ ਹੋਰ ਨਾਲ ਨਹੀਂ ਦੇਖ ਸਕਦਾ ਮੰਤੇ। ਚੱਲ ਮੈਂ ਤੈਨੂੰ ਪੈਸਾ ਦਵਾਂ ਕੋਈ ਪੈਸਾ ਤਾਂ ਕੀ ਆ ਬਸ ਤੁਸੀਂ 100,000 ਰੁਪਈਆ ਦੇ ਦਿਓ ਤੂੰ ਆਪਣੀ ਤਾਂ ਘਰ ਦੀ ਗੱਲ ਹੈ ਚਲੋ 50,000 ਹੀ ਦੇ ਦਿਓ। ਆਜਾ ਚਲੋ ਆਜਾ ਆਜਾ ਪਿੰਕੂ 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 ਕੀ ਹੋਇਆ ਮੁੰਡੇ ਨੂੰ ਪਾਣੀ ਲੈ ਕੇ ਆਵਾਂ। ਹਾਂ ਪਿੰਕੂ ਪਿੰਕੂ ਕੀ ਹੋਇਆ ਇਹਨੂੰ ਬੇਟਾ ਪਿੰਕੂ ਤੂੰ ਫਿਕਰ ਨਾ ਕਰ ਪੁੱਤ ਕਹਿ ਕੰਮ ਹੈ ਜੀ ਕੋਈ ਚਿਮਟਾ ਮਸਾਇਆ ਦਾ ਓ ਚੱਲ ਦਿਲਾ ਟਰ ਚੱਲੀਏ ਵੇ ਕੋਈ ਕਦਰ ਨਹੀਂ ਆਇਆ ਦਾ। ਓਏ ਜੀ ਆ ਗੱਲਬਾਤ ਤੇਰੀ ਟੁੱਟੀ ਆ ਸੈਡ ਸੌਂਗ ਮੈਂ ਸੁਣੀ ਜਾਂਦਾ। ਵਾਸੀ ਉਹ ਦੇਖੋ
ਉਹ ਆਪਣੀ ਇਨਸਪੀਰੇਸ਼ਨ ਤੁਰੀ ਆਉਂਦੀ ਹੈ। ਓ ਸੇਠਾ, ਹਾਂਜੀ, ਓ ਕਿਵੇਂ ਆ? ਬੋਲਦਾ ਮਗਾ ਕਿਧਰੋਂ? ਇਧਰੋਂ ਪੈਦਲ ਹੀ। ਉਹ ਮੈਂ ਤਾਂ ਨਾਲ ਦੇ ਪਿੰਡ ਕੰਮ ਗਿਆ ਸੀ, ਰਸਤੇ 'ਚ ਪੈ ਗਿਆ ਜੰਗਲ ਪਾਣੀ ਦਾ ਜੋਲ, ਮਹਾਂ ਜਾਲ ਲੱਗਦੇ ਤੇ ਵੀ ਕੰਮ ਨਬੇੜ ਦਈਏ। ਲੱਗਦਾ ਵੱਡਾ ਹੀ ਸਬਦਾ ਮਾਰ ਗਿਆ ਹੈ। ਉਹ ਸੋਹੀ ਸਾਹਿਬ, ਤੂੰ ਤਾਂ ਪੱਤਰਕਾਰ ਵਾਂਗੂ ਸਵਾਲ ਤੇ ਸਵਾਲ ਵਾਹੀ ਤੁਰ ਆਉਂਦਾ। ਲੈ ਜੇ ਫਿਰ ਪੁੱਛਣਾ ਹੀ ਚਾਹੁੰਦਾ ਤਾਂ ਪੁੱਛ। ਆਹ ਸ਼ਮਸ਼ੇਰ ਦਾ ਮੁੰਡਾ ਪਿੰਕੂ ਹੈ ਜਿਹੜਾ ਲੁੜਕ ਗਿਆ ਸੀ ਅੱਜ, ਨਾਲੇ ਇਹ ਰੌਂਗ ਨੰਬਰ ਪਹਿਲੀ ਵਾਰ ਨਹੀਂ ਲੱਗਿਆ, ਪਹਿਲਾਂ ਵੀ ਕਈ ਵਾਰ ਹਸਪਤਾਲ ਦੀ ਯਾਤਰਾ ਕਰ ਚੁੱਕਿਆ। ਸ਼ਮਸ਼ੇਰ ਦੇ ਲਾਲਲੇ ਨੂੰ ਅੱਜ ਕੱਲ੍ਹ ਨਸ਼ਿਆਂ ਦੀ ਮਸ਼ਹੂਰ ਹੱਟੀ ਨਾਲ ਮਿਲਾਉਂਦੇ ਨੇ ਲੋਕ। ਨਾਲੇ ਇੱਕ ਹੋਰ ਪਤੇ ਦੀ ਗੱਲ ਦੱਸਾਂ, ਫਿਰ ਆਖੇਗਾ ਦੱਸਿਆ ਨਹੀਂ, ਸ਼ਮਸ਼ੇਰ ਨੇ ਆਪਣੀ ਕੁੜੀ ਦਾ ਵਿਆਹ ਪੱਕਾ ਕਰਤਾ। 13 ਤਰੀਕ ਵਾਲੇ ਪ੍ਰੋਗਰਾਮ 'ਤੇ ਮੈਨੂੰ ਹਵਾਈ ਦੇ ਤੌਰ 'ਤੇ ਬੁੱਕ ਕੀਤਾ ਅਤੇ 14 ਤਰੀਕ ਨੂੰ ਕੁੜੀ ਦਾ ਵਿਆਹ ਹੈ। ਤੋਲਣਾ ਗੱਡਾ, ਮੈਨੂੰ ਲੱਗਦਾ ਹੁਣ ਤਾਂ ਤੁਹਾਡਾ ਗੱਡਾ ਗਾਰ 'ਚ ਹੀ ਫਸ ਗਿਆ। ਗੁੱਸਾ ਨਾ ਕਰਿਓ, ਹੁਣ ਗੱਲਦਾ ਇੱਕ ਕਾਹਦੇ ਲਈ? ਅੱਜ 14 ਫਰਵਰੀ ਆ, ਵੈਲੈਂਟਾਈਨਸ ਡੇ, ਪਿਆਰ ਕਰਨ ਵਾਲਿਆਂ ਦਾ ਦਿਨ। ਅੱਛਾ, ਸਹੁੰਆਂ ਜੱਟ ਨੂੰ ਪਿਆਰ ਕਰਨ ਵਾਲੇ ਦਿਨ ਦੀ, ਗਾਹਾਂ ਲਈ 14 ਫਰਵਰੀ ਨੂੰ ਜੱਟ ਪਰਾਤ ਲੈ ਕੇ ਆਊਗਾ ਤੇਰੇ ਘਰੇ। ਵੇ ਸਜਣਾ ਪਿਆਰਿਆਂ ਨੂੰ ਛੱਡ ਕੇ ਨਹੀਂ ਜਾਈਦਾ, ਜਾਨ ਤੋਂ ਪਿਆਰਿਆਂ ਨੂੰ ਲਗਾ ਨਹੀਂ ਕਮਾਈਦਾ। ਕੋਈ ਪੈਰੀ ਦਿਲ ਵਿੱਚ ਆਉਂਦਾ ਹੋਵੇ, ਕੋਈ ਸਾਹੋਂ ਵੱਧ ਕੇ ਚਾਹੁੰਦਾ ਹੋਵੇ, ਕੋਈ ਪੈਰੀ ਦਿਲ ਵਿੱਚ ਆਉਂਦਾ ਹੋਵੇ, ਸਾਹੋਂ ਵੱਧ ਕੇ ਚਾਹੁੰਦਾ ਹੋਵੇ, ਉਹਨੂੰ ਠੇਡਾ ਨਹੀਂ ਮਾਰੀਦਾ ਹੈ, ਠੇਡਾ ਨਹੀਂ ਮਾਰੀਦਾ ਸੱਚ ਰੱਬ ਤੋਂ ਡਰੀਦਾ। ਜਾਨ ਤੋਂ ਪਿਆਰ ਆਵੇ ਐਦਾਂ ਨਹੀਂ ਕਰੀਦਾ, ਵੇ ਜਾਨ ਤੋਂ ਪਿਆਰ ਆਵੇ ਐਦਾਂ ਨਹੀਂ ਕਰੀਦਾ, ਵੇ ਜਾਨ ਤੋਂ ਪਿਆਰ ਆਵੇ ਐਦਾਂ ਨਹੀਂ ਕਰੀਦਾ। ਸਾਲੇ 2 ਦਿਨ ਪਹਿਲਾਂ ਟਰੈਕਟਰ ਲੈ ਕੇ ਗਏ ਨੇ, ਉਹ ਆ ਕੇ ਤੇ ਹੀਰੋ ਹਾਂਡਾ ਜਿਹਾ ਬਣਾ ਲੈ ਜਾਣਾ।
ओ तेरी स्पीड रिकॉर्ड वाली अट दी मोटर ते वाह भाई वाह। शगन दे तौर ते आ लो गड्डी दी चाबी। हां जी पर 3 साल दा कॉन्ट्रैक्ट साइन करना पैना मेरे वीर। तुसी साइन दसो किथे करने जी। पर की गड्डियां नाल जरूरी एक होर चीज भी है जी। जो चाहिए था दसो जनाब। दस दिने जी पहला स्पीड रिकॉर्ड वाले पहले ऑटोग्राफ तो दे लिए। दलेर सिंह सोही दे दोनों पुत्र हाजिर हो। लो जी बधाइयां असी दे बेबे ते बापू नूं। मतबल मतलब ए जी कि कार भी थोड़ी है ते ट्रैक्टर तां थोड़ा है ही। ओ, की हो गया चाची? ला भी आसी सी लड्डू खवाउण दा वेला आया ते चाची दवाई खाण वाली होगी तां ही जट्टां दी लाटरी नहीं निकलदी कदे। मैं ट्रैक्टर ते गड़ा लागे हो रहा है। कदे हूं करके कदे हां करके केड़ा दे दे ओए तू बापू लम्मी बा करके केड़ा दे दे ओए। लोक तां चिट्टे दुध दा व्यापार बेईमानी नाल करदे ने। मैं चिट्टे दा व्यापार किवें ईमानदारी नाल कर लूं? नाले आपा किड़ा किसे दे ती पुतनू तक्के नाल नशे ते लाई दा है। और जे कोई चट्टा खाऊ मरवी किड़ा अमर हो जू। अच्छा गल सुन, पिंक अद्धे घंटे च तेरे कोले डिलीवरी लेके पहुंच रहा है। उदा काम सिर्फ तेरे तक पहुंचाना है, अगे जिम्मेवारी तेरी है। असमान साहब ओए तेरा दो नंबर का धंधा ते आ जुल्म खून दे हंजूर आओ तेनू पिंड च पूरा इज्जत नहीं रही। मेरे वर्गे सन बंदी यह जा कम कर सकते ने? तेरे पिंड की खस्सी जनता सिर्फ गल्ला कर सकती है ते तू कि इज्जत दियां गल्ला करता है? ओए मेरे व्याह ते पिंड दा पंच नहीं सी सद होया ते तो जितन तू मरेगा ना सीएम आऊगा। सीएम मर्जी अगे आप कुछ नहीं कर सकते। मैं मारता दलेर भाई, दलेर भाई मैं मारिया आपके पुत्र। लोगों ने नशा बेचता वो ही नशा मेरे पुत्र खा गया। दलेर भाई नशा मेरे पुत्र खा गया।
ना जी ना। गुरमुख ना जी ना। हाँ जी हाँ बने, मैं तेरा गुनाहगार, मैं तुहाडा दोहां दा कतल कीता, तेरा भी ते अपनी बच्ची दा भी। मैं कल्ले ने नहीं रहना बाणी हुण, मैं भी तुहाडे दोहां कोल आउणा चाहुंदा। वाह जी प्यारे हो, परमात्मा दे दित्ते हुए जिंदगी रूपी तोहफे नूं बिना वरते ही खत्म करन लगे हो। मैं गुरमुख, मैं किते नहीं गई, मैं थोड़े अंदर जूंदी हाँ। यूं मर के मैनू ना मारो, जो होया वो वाहेगुरु जी की मर्जी सी। हुक्मे अंदर सबको, बाहर हुक्म ना कोई। गुरमुख जीना सिखो ते जीना सिखाओ, अपनी चुप नू तोड़ो, मेरे परशामे नू ना फड़ो, सगों पानी दी आत्मा नू पछाणो, रूहानी बाणी ते लड़ लगो। लगोंगे ना? बचा लिया बाबे नानक दी बाणी ने, तेरी
ਜਿਵੇਂ ਕਹਾਂ ਕੀੜੀ ਦੇ ਘਰੇ ਭਗਵਾਨ ਤੈਨੂੰ ਚੰਗਾ ਨਹੀਂ ਲੱਗਣਾ ਨਾ ਨਾ ਮੈਂ ਬਹੁਤ ਚਿਰ ਬਾਅਦ ਆਇਆ ਮੈਂ ਰੋ ਪੈਣਾ ਤੈਨੂੰ ਚੰਗਾ ਨਹੀਂ ਲੱਗਣਾ ਵਾਵਾ ਰਮਜ਼ ਫਕੀਰਾ ਤੇਰੀ ਤੇਰੀਆਂ ਤੂੰ ਹੀ ਓ ਜਾਣੇ ਬਿਨਾਂ ਦੰਦਾਂ ਵਾਲੀ ਛੱਲੀਆਂ ਚ ਭੱਲਾ ਤੇ ਵਾਹਿਗੁਰੂ ਨੇ ਇੱਥੇ ਰੱਖ ਹਾਂਜੀ 14 ਫਰਵਰੀ ਨੂੰ ਆਖਿਆ ਬਾਲ ਸਿੰਘ ਬਰਾਤ ਲੈ ਕੇ ਜਾ ਰਿਹਾ ਤੁਹਾਨੂੰ ਅੱਜ ਤੋਂ ਹੀ ਚੁੱਲ੍ਹੇ ਨੇ ਆਉਂਦਾ ਬੱਲੇ ਓ ਸ਼ੇਰਾ ਬੱਲੇ ਕੈਸੇ ਤੇਰੀ ਤੇਰੀਆਂ ਤੂੰ ਹੀ ਓ ਜਾਣੇ ਵਾਵਾ ਰਮਜ਼ ਫਕੀਰਾ ਤੇਰੀ ਤੇਰੀਆਂ ਤੂੰ ਹੀ ਓ ਜਾਣੇ ਸੱਪ ਤੂੰ ਆ ਸਾਰੀਆਂ ਜਲੇਬੀਆਂ ਖਾ ਜਾਏਗਾ ਓਏ ਲੈ ਜਲੇਬੀਆਂ ਦੀ ਕੀ ਗੱਲ ਕਰਦੇ ਆ ਤੁਸੀਂ ਇਹਨੂੰ ਛੱਡ ਕੇ ਵੇਖੋ ਹੁਣ ਇਹ ਕੜਾਏ ਚ ਮੂੰਹ ਪਾ ਲੇਗਾ ਸਹੀ ਗੱਲ ਹੈ ਪਾ ਕੜਾਏ ਚ ਮੂੰਹ ਮੈਂ ਖਿੱਚੂ ਤੇਰੀ ਫੋਟੋ ਖਿੱਚ ਲਈਓ ਫਿਰ ਤੁਹਾਨੂੰ ਫੇਸਬੁੱਕ ਤੇ ਪਾਉਣੀ ਪਊਗੀ ਪਾ ਦਾਂਗੇ ਪਾ ਦਾਂਗਾ ਅੱਛਾ ਹੈ ਦੱਸੋ ਫਿਰ ਸਟੇਟਸ ਕੀ ਪਾਉਂਗੇ ਓਏ ਲੈ ਇਹ ਤਾਂ ਅੱਜ ਫਿਰ ਮਾਸਟਰ ਜੀ ਡਿਸਾਈਡ ਕਰਨਗੇ ਵੀ ਹਾਂ ਦੱਸੋ ਮਾਸਟਰ ਜੀ ਹਾਂ ਦੱਸੋ ਜੀ ਦੱਸੋ ਹਾਂ ਦੇਖੋ ਜੀ ਜੇ ਤਾਂ ਕੜਾਏ ਦੇ ਵਿੱਚ ਮੂੰਹ ਪਾ ਕੇ ਜਲੇਬੀਆਂ ਖਾਓਗੇ ਹਾਂਜੀ ਫਿਰ ਤਾਂ ਸਟੇਟਸ ਇੱਕੋ ਹੀ ਬਣਦਾ ਓਕੇ ਕੁੱਤੇ ਖਾਣ ਜਲੇਬੀਆਂ ਮਾਟਰੀ ਤੁਸੀਂ ਵੀ ਓ ਇੱਕ ਮਿੰਟ ਮਾਟਰੀ ਨੂੰ ਪੁੱਛਦੇ ਆ ਮਾਟਰੀ ਹਾਂਜੀ ਮਤਲਬ ਵਿਆਹ ਵੇਲੇ ਦਾ ਆਪਾਂ ਘੁੱਟ ਘੁੱਟ ਲਾ ਸਕਦੇ ਹਾਂ ਜੀ ਹੁਣ ਲੈ ਲੈ ਸਵਾਲ ਮੈਂ ਤੜਕੇ ਦਾ ਕਹੀ ਜਾਂਦਾ ਵੀ ਇੱਕ ਵਾਰ ਛੱਡਤੀ ਯਾਰ ਨਹੀਂ ਲਾਉਣੀ ਹਾਂ ਨੱਚਣ ਵਾਲੇ ਪੁੱਛ ਲੈਣੇ ਮਤਲਬ ਵੀ ਨੱਚ ਤਾਂ ਸਕਦੀ ਪੁੱਛ ਲੈ ਪਿਆਰ ਨਾਲ ਗਿੱਧੇ ਬਿਨਾਂ ਤੁਹਾਡੇ ਤੋਂ ਵਿਆਹ ਨਹੀਂ ਦੇਖਿਆ ਜਾਂਦਾ ਬੰਦੇ ਬਣ ਕੇ ਵਿਆਹ ਦੇਖੋ ਇਹ ਮੈਂ ਵੈਸੇ ਹੀ ਵੇਖਿਆ ਲਾਟਰੀ ਸਾਹਿਬ ਤੁਹਾਡੇ ਵੱਲ ਭਾਈ ਵਿਆਹ ਤੇ ਨਹੀਂ ਨੱਚਣਾ ਫੇਰ ਕਦੋਂ ਨੱਚੋਗੇ ਹੈ ਪਤਾ ਤੁਹਾਨੂੰ ਲਾਊਡ ਮਿਊਜ਼ਿਕ ਡਿਸਪਲਨ ਤੰਗ ਕਰਦਾ ਹੈ ਬੇਵਕੂਫ ਕਿਸੇ ਥਾਂ ਦੇ ਕਿਹੋ ਜਿਹੇ ਗਾਣੇ ਵਜਾ ਰਹੇ ਐਡਾ ਸ਼ੁਭ ਮੌਕਾ ਹੈ ਉਹ ਗਾਣਾ ਵਜਾ ਡੀਜੇ ਵਾਲੇ ਬਾਬੂ ਮੇਰਾ ਗਾਣਾ ਵਜਾ ਕਮੰਤਰੀ ਪਹਿਲਾਂ ਆਪਦਾ ਵਿਆਹ ਤਾਂ ਕਰਾ ਲੈ ਤੂੰ ਕਿੱਥੇ ਕੁੰਡਲੀ ਮਾਰੀ ਬੈਠਾ ਇਹ ਤੇਰੀ ਪੁਟਾਰੀ ਨੀ ਮੇਰਾ ਪੁੱਤ ਹੈ ਉਹ ਬੰਦਿਆਂ ਵਾਂਗੂ ਬੈਠ ਉਹ ਕੋਈ ਨੀ ਬਾਈ ਮੈਂ ਕੱਢਦਾ ਇਹਦਾ ਸਹਿਰ ਓਏ ਬੇਅਦਬ ਸਨੇਕ ਬੰਦਾ ਬਣ ਬੇਬੇ ਹਾਂ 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 ਓ ਯਾਰ ਉਹ ਜਦੋਂ ਰੀਬਣ ਜਾ ਕੱਟਦੇ ਆ ਸਾਲੀਆਂ ਨੂੰ ਕਿੰਨੇ ਪੈਸੇ ਦੇਣੇ ਆ ਪੁੱਤ ਤੇਰੇ ਬਾਪੂ ਨੇ ਤਾਂ ਤੇਰੀਆਂ ਮਾਸੀਆਂ ਨੂੰ 100 ਰੁਪਿਆ ਦਿੱਤਾ ਸੀ ਓਏ ਬਾਪੂ ਪੰਜਵੀਂ ਫੇਲ ਹੈ ਮੈਂ ਅੱਧੀ ਬੀਏ ਕਰੀ ਬੈਠਾ ਨਾਲੇ ਮੈਂ ਮੌਜੂਦਾ ਕਲਾਕਾਰ ਹਾਂ ਤੂੰ ਮੇਰੇ ਪੁੱਤ 151 ਰੁਪਿਆ ਦੇ ਦੀ ਹੈ ਓਏ ਰੀਬਣ ਕਟਾਈ ਦੇਣੀ ਹੈ ਬੇਬੇ ਕੋਈ ਟੂਲ ਪਲਾਈ ਦੀ ਪਰਚੀ ਥੋੜੀ ਕਟਾਉਣੀ ਹੈ ਚੱਲ ਬੈਠ ਬੈਠ
ਤੁਸੀਂ ਅੱਜ ਆਪਣੀ ਮੱਝ ਤੇ ਆ ਜਾਂਦੇ। ਆ ਸੂਬੇਦਾਰ ਸਾਹਿਬ, ਜੇ ਮੈਂ ਤੁਹਾਡਾ ਟੈਂਕ ਦੇਖ ਲੈਂਦਾ, ਮੱਝ ਛੱਡ ਮੈਂ ਝੋਟੇ ਤੇ ਆ ਜਾਣਾ ਸੀ। ਕੀ ਬਾਤ ਹੈ ਜੀ। ਵੈਸੇ ਤੁਹਾਡੀ ਮੱਝ ਨੂੰ ਤਾਂ 4-5 ਵਾਰੀ ਅੜਿੰਗਦਿਆਂ ਸੁਣਿਆ ਸੀ ਮੈਂ, ਆਪ ਜੀ ਨੂੰ ਬੋਲਦਿਆਂ ਅੱਜ ਪਹਿਲੀ ਵਾਰੀ ਸੁਣਿਆ। ਰੌਣਕ ਸਿੰਘ ਨਾਂ ਹੈ ਮੇਰਾ। ਇਹ ਦੋਤੀ ਹੈ ਮੇਰੀ ਜੋਤੀ। ਬਸ ਕੁਝ ਸਮੇਂ ਲਈ ਇਹਦੀ ਚੁੱਪ ਨੇ ਮੈਨੂੰ ਵੀ ਗੂੰਗਾ ਕਰਤਾ ਸੀ। ਅੱਛਾ ਜੀ, ਇਹਦਾ ਮਤਲਬ ਜੋਤੀ ਆਪ ਜੀ ਦੇ ਬਾਗ ਦਾ ਫੁੱਲ ਹੈ। ਹਾਂ, ਆਪਣੇ ਬਾਗ ਦਾ ਫੁੱਲ ਹੈ, ਪਰ ਇਹਦੀ ਮਾਲਣ ਮੇਰੀ ਧੀ ਕੈਂਸਰ ਦੇ ਰੋਗ ਨੇ ਖਾ ਲਈ। ਇਹਦੇ ਦਾਦਕੇ ਛੋਟੀ ਜੀ ਸੀ ਬੇਚਾਰੀ ਜਦੋਂ ਮੇਰੇ ਕੋਲ ਛੱਡ ਗਏ। ਹੁਣ ਨਾਨਕਿਆਂ ਨੇ ਤਾਂ ਆਪਣੀਆਂ ਧੀਆਂ ਦੇ ਫਰਜ਼ ਨਿਭਾਉਣੇ ਹੀ ਨੇ। ਬਰਾਤ ਨੂੰ ਤੁਰ ਲੋ, ਕਿਤੋਂ ਜਾਂਦਿਆਂ ਨੂੰ ਪਤਾਉਣ ਨਾ ਖਤਮ ਹੋ ਜਾਣਾ। ਓ ਤੁਸੀਂ ਇੱਥੇ ਕਿਹੜੇ ਜਾਬਾਂ ਦਾ ਪਿੜ ਕਰੀ ਜਾਓਗੇ? ਓ ਤੁਹਾਡੇ ਵੀਰੇ ਦਾ ਵਿਆਹ ਹੈ, ਗੋਡੇ ਦੁਖਦੇ ਤੁਹਾਡੇ, ਲੱਗ ਰਿਹਾ ਝੁੱਟ ਪੋ। ਓ ਲਓ ਫਿਰ ਜਿਹੜੀ ਕਹਿੰਦਾ ਲੋਕਾਂ ਤੋਂ ਡਰਦੀ ਹੁੰਦੀ ਆ ਤੂੰ, ਕਚਮੀਲੇ ਆਈ ਚਮਕੀਲਾ ਹੁੰਦਾ। ਸ਼ੇਰ ਦੋਵੇਂ ਕਰਤੀ ਰਾਣੀ ਦੇ ਨੇ, ਜਦੋਂ ਇਹਦਾ ਚਿੱਤ ਕਰੂ ਗੇੜਾ ਮਾਰ ਜਾ ਕਰੂ। ਚਲੋ ਜੀ, ਲਓ ਵਾਹਿਗੁਰੂ ਦਾ ਨਾਮ ਤੇ ਇਜਾਜ਼ਤ ਲਈਏ ਹੁਣ। ਮਾਸਟਰ ਜੀ ਇੱਦਾਂ ਨਹੀਂ, ਇਹ ਆ ਲਓ ਆ ਭਰੋ ਮੁੱਠਾ। ਨਹੀਂ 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 ਸੋਹੀ ਸਾਹਿਬ, ਅੱਜ ਦਾ ਦਿਨ ਸਿਰਫ ਤੁਹਾਡਾ ਹੱਕ ਬਣਦਾ ਜੀ। ਨਾ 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 ਨਾ, ਜ਼ਿੰਦਗੀ ਦੇਣ ਵਾਲੇ ਨਾਲੋਂ ਨਾ ਜ਼ਿੰਦਗੀ ਪੜਾਉਣ ਵਾਲੇ ਦਾ ਹੱਕ ਪਹਿਲਾਂ। ਚਲੋ ਜੋ ਹੁਕਮ ਜੀ।
बाबे नानक दी बाणी ते अरदास ग्रेट है सर। सुखी क्यों मेरा बच्चा कितने से तू मासी, मासी जी, मैं उत्थो मुड़ के आया जिथे मौत भी हैरान हूं भी इनू कट के कौन लै गया। हार गया सी मैं ता पर तुहाडियां सब दियां अरदासां जित गईआं। तू सच्चा साहिब सिफत सवालियो जिन कीती सो पार पिया। कहो नानक करते कीआं बातां जो किस करना सो कर रहा। हूं खुश है मेरी भैन? हां जी वीर। वाह ओए दातिया, असी तानू लेना आए सी, दाते ने जवाई भी मोड़ता। लो हूं देखदा कौन नहीं नचदा। हाँ जी बीबी जी, सत श्री अकाल। पैरी पहनना जी। भुल ही गया गुरमुखा, कद आएगा? भुलिया कित्थे जांदा बी जी, भुले तो अजे वह नहीं जिहड़े सदा लई छड्ड के तुर गए। माफ कर दे पुत्त मां नूं, मावां भी तो माफ कर दियां आईआं ने इन्नी नाराजगी पुत्त। बीबी जी मैं एक नवे स्कूल च ज्वाइन करना, ज्वाइन करके फिर देखदा। मारदा चुप। तेरिया भतीजियां याद कर दिया ने पुत, ये सारे साडे कोल ही ने, मैं लेके आई हां। अच्छा जी, ठीक है बीजी, चलो लाओ परौंठे फिर, पहला आके थानू ही ज्वाइन करता। करनी है अरदास प्यारियो, किस्मत अपनी आप शिंगारियो, सुख मंगिए नगर खेड़े दी, दुखी नू दईए सुख, पानी बचाइए वांग पत्त दे, पुत्तां वांगू रुख, बाबे नानक दी बाणी दे, दिल तो अर्थ हंडाइए, तीनू मंदा बोलिए ना, किरत कर वंड खाइए। तुहाडा प्यारा गुरमुख सिंह। लै भई असी हुण आपां सारे जने मिलके आ मास्टर जी दी लिखी हुई अरदास दे नाल इक सेल्फी खिचाइए। ठीक है, फेसबुक ते पावांगे। ठीक है, ठीक है, फेसबुक ते तां पावांगे, स्टेटस की लिखेगा? लिखूंगा नहीं, लिखांगे। मिस यू मास्टर जी। आजो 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 आजो। ए महज तस्वीरा नहीं हन, ए पंजाब दे वासी ने, कदी ये घेरे सन संताली, घेरे कदी चौरासी ने, अज ये घेरे खुदकुशियां ने, घेरे अज सियासत ने, जुगनी माइया गावन वाले, घेरे अज उदासी ने, सुनिया राहां हिक विच ताहां, कोई नज़र कलैणी रोकोवे, तरस ना जायो ते पुत्तां नूं, ओ पंजाब दे लोको वे। टुटिया कच्च वी
जुड़ जाता पर रखनी पैंदी आस सतगुर दिल नू पढ़ लैंदे ने जे दिलों होवे अरदास।